कौन है दिवाली दे गुलाम ओए अल्लाह दा कानून है उठनी विचो उठनी पैदा होंदी है पर जदों अल्लाह दे नबी सादिया अलैहि सलाम ने नबूवत दा ऐलान कीता कौम कह लगी सादिया जे रब दा नबी है असां सामने पहाड़ दे विचो उठनी कढ़ के मखावे अल्लाह दे नबी ने आसमान वल निगाह मार के अर्ज कीती या अल्लाह मैं नबूवत दा ऐलान कीती तेरी वहदानियत दा ऐलान कीता अर्ज कीती या अल्लाह मैं लोगों नूं पिया दसावां रब इक्को ही है मैं रब दा नबी आं या अल्लाह कौम कहंदी जे नबी ते पहाड़ दे विचों उठनी कढ़ के वखावे अर्ज कीती या अल्लाह तेरा कानून है उठनी विचों उठनी जमदी है या अल्लाह पहाड़ दे विचों उठनी किवें निकलनी है अल्लाह फरमाया सादिया अजे भी कम ढिला है अगे चली अच्छा जी पिंड थां बस ही सवेरे लकड़ियां सुकियां कट्ठियां करके पांच मरले का प्लाट होवे दीवारां शहर से कर करके अठ फुट लकड़ियां सुट के अग दे भामण ला दे को शहर सुटो अग प्यार करेगी कि साड़ेगी बोलो ते सही क्योंकि अग की फरिश्त विच साड़ना अल्लाह ने कानून बनाया कि अग साड़दी है अग अग का काम भी साड़ना है जेड़ा ना मन्ने सवेरे सुट के देख लो अग साड़दी है कानून है अल्लाह का कानून है अग की फरिश्त विच साड़ देना पर कुरान विच एक मुकाम ऐसा है जिथे नबी अग च बैठा रहा है अग बलदी रही है नूं भी नहीं साड़िया कानून की है अग बोलो अग कौन है दिवाली दे गुलाम ओए अल्लाह दा कानून है अग साड़ दिंदी है पर जदों अल्लाह दे नबी इब्राहिम अलैहि सलाम नु अग दे अंदर सटिया गया अल्लाह फरमाया या नारु कूनी फरदौ सलाम अला इब्राहिम फरमाया अग मेरे यार ते सलामती वाली हो जा अग गुलजार बन जा मेरे यार ते जिस्म दा वाल भी नहीं साड़ना कौन है ते वादी ते गुलाम कानून है अग साड़दी है अग दी फरिश्त विच साड़ना है बल दी अग च जेड़ी शै भी सुटो अग साड़ दिंदी है पर मेरा रब बड़ियां कुदरतां वाला अग च बैठा है अग बलदी रही नबी बैठा रहा जिस्म दा बाल भी सड़िया कोई
छुरी होवे तिखी थल्ले रखो कुछ है ते उत्ते चलाओ छुरी ते छुरी की कर दी है। बोलो बोलो छुरी की कर दी है। एक कानून है ना अल्लाह दा कानून है छुरी है ही कटन लई ते छुरी दा काम ही कटना। कुरान आंदा एक मुकाम है जिथे नहीं सुकटिया एक जगह है जिथे है नहीं कटिया। मौलवी ओ कड़ी थां है कौन है दिवाली दे गुलामो में ना दिवाली है लेके जान वाला भी नबी है नाल जान वाला भी नबी है ओथे पुत्र भी नबी है बाबा भी नबी है अल्लाह दे नबी इब्राहिम अली सलाम अपने पुत्र नु लेके आए में ना दिवाली ते ले आके पुत्र जमीन दे निदा लिया छुरी रख के छुरी चला रहे एक बार नहीं चलाई दो बार नहीं चलाई तीन बार नहीं चलाई कानून दे जड़ी छील दे छुरी चलाओ छुरी कट दिंदी है पर रब दे नबी बार बार चला रहे छुरी कट दी नहीं अल्लाह दे नबी नु चला लाया छुरी नु पत्थर दे मारिया जदों पत्थर दे किनारे ते खलो के कोई शह खूह च सटो ते चंद सैकिंड लगते ने शह खूह दियां अल्लाह दा कानून है। पर एक जगह है जिथे भरावां रस्सी कटी भरावां सटे है पर तहमां च नहीं आए पैरां थले तखत आ गया तखत आ गया कानून यही है कोई शह सटो खूच चंद सैकने लगदे शह खूह दियां तहवां च कौन है दिवाली दे गुलाम अल्लाह दा कानून है कोई चीज भी खूह दे किनारे ते कलो आगे सटो चंद सैकने लगदे खूह दियां तहवां च जांदी है पर ओ वेला याद करिया जे जदों अल्लाह दे नबी यूसुफ अलैहि सलाम दे परावां दे नबी नु नाल लै लिया ते खूह दे किनारे ते आ गए पैरां नु रस्सी बन लई रस्सी बन के परावां ने यूसुफ अलैहि सलाम नु अंधेरे खूह दे अंदर लटका दिता जदों परावां ने टका के रस्सी नु कटिया कानून कोई चीज भी खूह दे अंदर सतो चंद सैकिंड लगदे तैवां च पहुंच जांदी है पर जदों रब दे नबी यूसुफ अलैहि सलाम दे परावां ने आप नु खूह दे अंदर सटिया रब एडियां कुदरतां वाला है अजे यूसुफ खूह दियां तैवां च नहीं है जिबरील जन्नत दा तख्त लै के आ गया
ਇੱਥੇ ਕੀ ਕੰਮ ਨਾ ਰੱਖਿਆ ਜੇ ਮਹਾਰਾਜ ਨਹੀਂ ਸੁਣਨਾ ਅਜੇ ਗੱਡੀ ਮੋਟਰਵੇ ਤੇ ਚੜ੍ਹਦੀ ਹੈ ਕੋਈ ਸਫ਼ਰ ਤੇ ਅੱਗੇ ਆਉਣਾ ਹੈ ਸਫ਼ਰ ਗਾਂ ਹੈ ਹੁਣ ਡਰਦੇ ਬੰਦੇ ਸਫ਼ਰ ਕਰਦੇ ਨਹੀਂ ਪੈਟਰੋਲ ਹੀ ਬੜਾ ਮਹਿੰਗਾ ਕਰਨਾ ਕੀ ਸਾਨੂੰ ਤਾਂ ਲੈ ਕੇ ਬਹਿ ਗਏ ਪੀਰ ਸ਼ਬਾਜ ਤੇ ਪੀਰ ਇਮਰਾਨ ਇਹਨਾਂ ਨੂੰ ਚੁੱਕੇ ਯਾਰਵੀਂ ਵਾਲਾ ਪੀਰ ਇਹਨਾਂ ਵਾਮ ਦਾ ਬੇੜਾ ਗਰਕ ਕਰ ਛੱਡਿਆ ਮੈਂ ਪਿਛਲੇ ਦਿਨਾਂ ਦੇ ਅੰਦਰ ਕਿਬਲਾ ਸ਼ਾਹ ਸਾਹਿਬ ਦਾ ਇੱਕ ਬਿਆਨ ਸੁਣਿਆ ਸ਼ਾਹ ਸਾਹਿਬ ਫਰਮਾਉਂਦੇ ਨੇ ਨਵਾਜ਼ ਸ਼ਰੀਫ ਦਾ ਆਪਾ ਭਾਵੇਂ ਆ ਜਾਏ ਤੇ ਭਾਵੇਂ ਇਮਰਾਨ ਖਾਨ ਦਾ ਆਪਾ ਆ ਜਾਏ ਮੁਲਕ ਨੂੰ ਸਹੀ ਨਹੀਂ ਕਰ ਸਕਦਾ ਕਿਉਂ ਨਹੀਂ ਕਰ ਸਕਦਾ ਸਾਡਾ ਮੁਲਕ ਚੱਲਦਾ ਹੀ ਸੂਦ ਤੇ ਪਿਆ ਤੇ ਜਿਹੜੇ ਵਿਹੜੇ 'ਚ ਸੂਦ ਹੋਵੇ ਕਦੇ ਉਹ ਵਿਹੜਾ ਵਸਿਆ ਜਿਹੜੇ ਘਰ 'ਚ ਸੂਦ ਹੋਵੇ ਘਰ ਵਸਿਆ ਤੇ ਇਮਾਨਦਾਰੀ ਨਾਲ ਦੱਸੋ ਜਿਹੜਾ ਮੁਲਕ ਕਿ ਸੂਦ ਤੇ ਚੱਲਦਾ ਵਸਣਾ ਕਦੋਂ ਜਿੰਨਾ ਕੋਈ ਨਾ ਕਰਜ਼ਾ ਲਿਆ ਨਾ ਉਦੋਂ ਡਬਲੇ ਦੇ ਬੈਠੇ ਨੇ ਤੇ ਅਜੇ ਤੱਕ ਦਿੰਦੇ ਨੇ ਪਏ ਹੁਣ ਸੂਦ ਹੀ ਦਿੰਦੇ ਨੇ ਤੇ ਜਿਹੜਾ ਮੁਲਕ ਚਲਾਉਣ ਸੂਦ ਤੇ ਉਹ ਚੱਲ ਨਹੀਂ ਸਕਦਾ ਇਹਨਾਂ ਤੋਂ ਹੱਥ ਚੁੱਕੋ ਇਹਨਾਂ ਨਾਲ ਹੁਣ ਨਹੀਂ ਰਲਣਾ ਜੇ ਹੁਣ ਵੋਟ ਦੇਣਾ ਤੇ ਹਜ਼ੂਰ ਦੀ ਇੱਜ਼ਤ ਲਈ ਦੇਣਾ ਇੰਜ ਨਹੀਂ ਸੀਨਾ ਤਾਰ ਕੇ ਲੱਭੇ ਲੱਭੇ ਰਜ਼ਵੀ ਤੇਰੇ ਜਾਨ ਨਿਸ਼ਾਨ ਰਜ਼ਵੀ ਤੇਰੇ ਪੈਰੋਂ ਦਾ ਜਦ ਤੱਕ ਸੂਰਜ ਚਾਂਦ ਰਹੇਗਾ ਖੂਹ ਦੇ ਕਿਨਾਰੇ ਤੇ ਖਲੋ ਕੇ ਸ਼ਹਿ ਖੂਹ ਚ ਸੱਟੋ ਤੇ ਚੰਦ ਸਹਿ ਕੇ ਲੱਗਦੇ ਸ਼ਹਿ ਜਾਂਦੀ ਖੂਹ ਦੀਆਂ ਤੈਵਾਂ ਚ ਲੋਭੀ ਉਹ ਸਾਰੀ ਤਕਰੀਬ ਦਾ ਨਿਚੋੜ ਤੇ ਵੰਡ ਕਰੀਏ ਕਾਨੂੰਨ ਇਹ ਹੀ ਹੈ ਅੱਲਾ ਨੂੰ ਕੋਈ ਅੱਖ ਵੇਖ ਬੋਲੋ ਬੋਲੋ ਰੱਬ ਨੂੰ ਕੋਈ ਅੱਖ ਵੇਖ ਕੌਣ ਹੈ ਦੀਵਾਲੀ ਦੇ ਵਾਲਾ ਮੋਹ ਰੱਬ ਦਾ ਕਾਨੂੰਨ ਹੈ ਅੱਲਾ ਨੂੰ ਕੋਈ ਅੱਖ ਵੇਖ ਨਹੀਂ ਸਕਦੀ ਪਰ ਮੇਰਾ ਰੱਬ ਬੜੀਆਂ ਕੁਦਰਤਾਂ ਵਾਲਾ ਹੈ ਜਿਹੜਾ ਬਗੈਰ ਬਾਪ ਦੇ ਪੁੱਤਰ ਦੇ ਸਕਦਾ ਹੈ ਜਿਹੜਾ ਪਹਾੜ ਦੇ ਵਿੱਚੋਂ ਉੱਠ ਨਹੀਂ ਕੱਢ ਸਕਦਾ ਹੈ ਜਿਹੜਾ ਅੱਗ ਨੂੰ ਗੁਲਜ਼ਾਰ ਬਣਾ ਸਕਦਾ ਹੈ ਜਿਹੜਾ ਛੁਰੀ ਤਲੋਂ ਨਬੀ ਨੂੰ ਬਚਾ ਸਕਦਾ ਹੈ ਜਿਹੜਾ ਅੰਧੇਰੇ ਖੂਹ ਚ ਯੂਸਫ ਨਬੀ ਦੇ ਪੈਰਾਂ ਤਲੇ ਤਖਤ ਬਛਾ ਸਕਦਾ ਹੈ ਉਹ ਮੇਰਾ ਰੱਬ ਕੁਦਰਤਾਂ ਵਾਲਾ ਮੇਰਾ ਅੱਜ ਦੀ ਰਾਤੀ ਯਾਰ ਨੂੰ ਨਾ ਮੰਗਾਂ ਤੇ ਬੁਲਾ ਕੇ ਆਪਣੇ ਸਾਹਮਣੇ ਬਿਠਾ ਕੇ ਸਾਰੇ ਪਰਦੇ ਹਟਾ ਕੇ ਬੇਨਕਾਬ ਦੀਦਾਰ ਵੀ ਕਰਾ ਸਕਦਾ ਨਾਰੇ ਤਕਬੀਰ ਨਾਰੇ ਰਿਸਾਲਤ ਨਾਰੇ ਤਹਕੀਕ ਨਾਰੇ ਹੈਦਰੀ ਤਾਜਦਾਰੇ ਖਤਮੇ ਨਬੂਵਤ ਤਾਜਦਾਰੇ ਖਤਮੇ ਨਬੂਵਤ ਮਸਲਾ ਸਮਝ ਆਇਆ ਜਿਹਨੂੰ ਸਮਝ ਆਇਆ ਉਹ ਬੋਲੇ ਸੁਭਾਨ ਜਿਹੜਾ ਮਿਰਾਜ ਦਾ ਮੁਨਕਰ ਹੈ ਉਹ ਮਿਰਾਜ ਦਾ ਨਹੀਂ ਕੁਦਰਤ ਖੁਦਾ ਦਾ ਮੁਨਕਰ ਹੈ ਮਿਰਾਜ ਦਾ ਇਨਕਾਰ ਕਰਨ ਤੋਂ ਪਹਿਲੇ ਮੌਲਵੀ ਨੂੰ ਸੋਚਣਾ ਚਾਹੀਦਾ ਹੈ ਕਿ ਮੈਂ ਹਮਲਾ ਕਿੱਥੇ ਕਰਨ ਲੱਗਾ ਮੁਨਕਰ ਹੈ ਮਿਰਾਜ ਕੁਦਰਤ ਖੁਦਾ ਦਾ ਮੁਨਕਰ ਸਿੱਧਾ ਰੱਬ ਦੀ ਕੁਦਰਤ ਤੇ ਹਮਲਾ ਪਿਆ ਕਰਦਾ ਤੇ ਜਿਹੜਾ ਰੱਬ ਦੀ ਕੁਦਰਤ ਤੇ ਹਮਲਾ ਕਰੇ ਉਹ ਮੂਮਰ ਰਹਿੰਦਾ ਦਾਇਰੇ ਇਸਲਾਮ ਵਿੱਚ ਰਹਿੰਦਾ ਇਸ ਵਾਸਤੇ ਸੁਣੀ ਹਰ ਵੇਲੇ ਮੁਸਤਫਾ ਦੀ ਗੁਲਾਮੀ ਦੇ ਨਾਰੇ ਮਾਰਦਾ ਕੁਰਾਨ ਪੜ੍ਹਨੇ ਗੱਲ ਨਹੀਂ ਕੁਰਾਨ ਸਮਝਣਾ ਗੱਲ ਹੈ ਅੱਲਾ ਫਰਮਾਉਂਦਾ ਸੁਭਾਨ ਅੱਲਜੀ ਯਸਰਾ ਪਾਕ ਉਹ ਜ਼ਾਤ ਜਿਨੇ ਬੋਲੋ ਜਿਨੇ ਸੈਰ ਕਰਾਈ ਲੈਲਾ ਦਿਨੇ ਨਹੀਂ ਰਾਤੀ ਦਿਨੇ ਨਹੀਂ ਅੱਛਾ ਹੁਣ ਅਗਲਾ ਸਵਾਲ ਇਹ ਵੇ ਕਿ ਸੁਣੀਓ ਤੁਸੀਂ ਜੋ ਮਿਰਾਜ ਦਾ ਜ਼ਿਕਰ ਕਰਦੇ ਹੋ ਉਹ ਰਾਤ ਦਾ ਕਿਹੜਾ ਹਿੱਸਾ ਸੀ ਜਦੋਂ ਨਬੀ ਪਾਕ ਮਿਰਾਜ ਤੇ ਗਏ ਰਾਤੀ ਜੋ ਕਰਾਈ ਹੈ ਤੇ ਕਦੋਂ ਕਰਾਈ ਹੈ ਮਗਰਬ ਤੋਂ ਬਾਅਦ ਰਾਤ ਸ਼ੁਰੂ ਹੋ ਜਾਂਦੀ ਹੈ ਤੇ ਉਹ ਰਾਤ ਦਾ ਕਿਹੜਾ ਟਾਈਮ ਸੀ ਜਦੋਂ ਨਬੀ ਪਾਕ ਅਲੈਹਿ ਸਲਾਮ ਮਿਰਾਜ ਤੇ ਗਏ ਅੱਲਾ ਫਰਮਾਉਂਦਾ ਕਿਸੇ ਸ਼ਹਿ ਦੀ ਸਮਝ ਨਾ ਆਵੇ ਤੇ ਕੁਰਾਨ ਪੜਿਆ ਕਰੇ ਹਰ ਸ਼ਹਿ ਦਾ ਜ਼ਿਕਰ ਕੁਰਾਨ ਦੇ ਅੰਦਰ
कुरान पढ़िया करो किसी गल की समझ ना आवे कौन है दिवाली दे वाला मौ जो मेरा दिवाली आई असि कुरान पढ़ना शुरू किया पहला सी पारा पढ़िया दूजा सी पारा पढ़िया मेरे तीजा सी पारा पढ़िया चौथा पंजवा छेवा सतवा सी पारा पढ़िया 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 सुनिया ने चौदह सी पारे पढ़ ले जो इंज करके पंद्रवा सी पारा खोलिया ओदे शुरू ते ऐलान होया सुभान अल्लाह असरा पंद्रवे सी पारे ने शुरू ते अल्लाह यार दी मिलाद दा जिक्र पिया कर लाए मसला समझ आ गया अद्धा कुरान तेरे अद्धा कुरान तेरे विच कार मेरे नबी दी मिलाद दा जिक्र जो तेरा ते मेरा नबी ला मकाना दा तू ना बने अतीरा दोबारा मथे लगन जोगा रह जाए जी गल मन नहीं आ रही बिस्तरा गरम कुंडी हिलदी पानी चलदा है कि मनाओगे मैं क्या ऐसा कि मनाना तुहाड़ी मस्जिद दी कड़ी ने मना लेना सानू छड़ दियो मस्जिद तुहाड़ी ते कड़ी भी तुहाड़ी ते कड़ी मना लेगी चलो तुसा ते कड़ी दी कड़ी बोलो सुभान अल्लाह ए सुई वाली कड़ी वेखी अम्मा भी पाई ओ सामने भी सुई वाली अच्छा बड़ी सुई पांच ते ते निक्की ला लो 12 ते ਉਨੇ 12 ਤੇ ਦੇ ਆਈ ਨਹੀਂ ਲਾ ਲੋ ਜੀ ਨਿੱਕੀ 12 ਤੇ ਤੇ ਵੱਡੀ 6 ਤੇ ਲਾ ਲੋ ਤੇ ਚੱਲ ਦੀ ਘੜੀ ਦਾ ਖਿਆਲ ਕੱਢ ਦਈਏ ਤੇ 6 ਵਾਲੀ ਕਾ ਜਾਣੀ ਬੋਲੋ ਤੇ 12 ਵਾਲੀ ਜੇ ਤੇ ਤੁਹਾਡੇ ਪਿੰਡ ਬਗੈਰ ਸੈਲੋਂ ਚੱਲਦੀਆਂ ਫਿਰ ਚੱਕ ਕੇ ਬੋਲੋ ਤੇ ਜੇ ਤੁਸੀਂ ਵੀ ਸੈਲ ਪਾ ਕੇ ਚਲਾਉਂਦੇ ਹੋ ਖੜਕੇ ਤੜਕੇ ਨਾਲ ਬੋਲੋ ਤੇ ਸਾਰੀ ਉਮਰ ਖੁੱਡੇ ਲੈਣ ਲੱਗ ਕੇ ਗੁਜ਼ਾਰਨੀ ਖੁੱਡੇ ਲੱਗਣ ਦੇ ਵੇਲੇ ਨਹੀਂ ਹੁਣ ਇਹਦੇ ਕਿਹਾ ਕਰੋ ਉਦੋਂ ਤੁਹਾਡੀ ਵਾਰੀ ਸੀ ਖੈਰ ਹੋਵੇ ਹੁਣ ਸਾਡੀ ਵਾਰੀ ਸੈਲ ਕੱਢ ਦਿਓ ਨਾ ਤੇ 12 ਵਾਲੀ ਗਾਂ ਜਾਣੀ ਹੈ ਤੇ ਨਾ ਤੇ ਜੇ ਕਹਿੰਦੇ ਕੋ ਬਾਅਦ ਦੀਆਂ ਦੋ ਘੰਟਿਆਂ ਬਾਅਦ ਦੀਆਂ ਅਗਲੇ ਦਿਨ ਸੈਲ ਪਾ ਦਿਓ ਉੱਥੋਂ ਹੀ ਚੱਲਣੀ ਹੈ ਕਿ ਅੱਗਿਓਂ ਪਿੱਛਿਓਂ ਬਿਨਾ ਤਸ਼ਬੀਹ ਤੋਂ ਤਮਸੀਲ ਆਖਾਂ ਕੜੀ ਹੋ ਗਈ ਜਿਸਮ ਤੇ ਸੈਲ ਹੋ ਗਿਆ ਜਾਨ ਤੇ ਜੇ ਜਾਨ ਨਿਕਲ ਜਾਏ ਤੇ ਜਿਸਮ ਬੇ ਜਾਨ ਜਿਸਮ ਕੌਣ ਹੈ ਦਿਵਾਲੀ ਦੇ ਗੁਲਾਮੋ ਇੱਥੇ ਦੁਨੀਆਦਾਰੀ ਏ ਇੱਕ ਕੜੀ ਹੋਵੇ ਜਿਹੜੀ ਸੂਈ ਇੱਕ 12 ਤੇ ਆ ਜੇ ਤੁਸੀਂ 6 ਤੇ ਆ ਜੇ ਜੇ ਸੈਲ ਕੱਢਦੀ ਆ ਸੈਲ ਕੱਢ ਦਿੱਤਾ ਜੇ 12 ਵਾਲੀ 12 ਤੇ ਰੁਕ ਜਾਏਗੀ 6 ਵਾਲੀ 6 ਤੇ ਰੁਕ ਜਾਏਗੀ ਪਤਾ ਲੱਗ ਗਿਆ ਕੜੀ ਜਿਸਮ ਸੈਲ ਜਾਣੇ ਜਾਨ ਨਿਕਲ ਗਈ ਜਿਸਮ ਸਵੇ ਜਾਨ ਹੋ ਗਿਆ ਉੱਥੇ ਰੁਕ ਗਿਆ बिना तशरीफ वल तफसील का मेरा नबी सारी कायनात दी जान जदों मेराज दी रात आई नबी करीम दुनिया छड़ के लाम काना ते चले गए कायनात जिथे सी उथे ही रुक गई है जदों मेरा नबी मेराज करके वापिस आया जिथे रुकी है उथों ही चल पई सुनिया जिस्मानी मेराज आ रहा
ਸਿਰ ਦੀਆਂ ਅੱਖਾਂ ਨਾਲ ਲੈਣਾ ਜ਼ਾਤ ਨੂੰ ਤੱਕਿਆ ਜਿੱਥੇ ਨਹੀਂ ਸੀ ਨਾ ਤਕਾਣਾ ਉਹ ਵੀ ਜ਼ਿਕਰ ਕੁਰਾਨ ਚ ਹੈ ਮੂਸਾ ਅਲੈਹਿਸ ਸਲਾਮ ਜਾਂਦੇ ਸਨ ਗੋਹੇ ਤੂਰ ਤੇ ਤੇ ਅਰਦ ਕੀ ਕਰਦੇ ਸਨ ਰੱਬ ਯਾਰੇ ਨੀ ਯਾ ਅੱਲਾ ਮੈਂ ਤੈਨੂੰ ਵੇਖਣਾ ਚਾਹਨਾ ਤੱਕਣਾ ਚਾਹਨਾ ਅੱਲਾ ਫਰਮਾਂਦਾ ਨੰਨ ਤਰਾ ਨੀ ਮੂਸਾ ਨਹੀਂ ਵੇਖ ਸਕਦਾ ਯਾ ਅੱਲਾ ਜੇ ਮੈਂ ਨਹੀਂ ਵੇਖ ਸਕਦਾ ਤੇ ਕੌਣ ਵੇਖ ਸਕਦਾ ਰੱਬ ਫਰਮਾਇਆ ਮੂਸਾ ਤਾਈ ਤੈਨੂੰ ਦੀਦ ਕਰਾਨੀ ਨਹੀਂ ਰੱਬ ਫਰਮਾਇਆ ਮੂਸਾ ਤਾਈ ਤੈਨੂੰ ਦੀਦ ਕਰਾਨੀ ਨਹੀਂ ਕਿਉਂ ਏ ਦੀਦ ਬਸ ਮੈਂ ਲੁਕਾਈ ਏ ਸੋਹਣੇ ਮਦਨੀ ਦੇ ਵਾਸਤੇ ਏ ਦੀਦ ਬਸ ਮੈਂ ਲੁਕਾਈ ਏ ਸੋਹਣੇ ਨਾ ਤੇਰੀ ਆਖ ਦੇਖੇ ਨਾ ਚਸ਼ਮੇ ਅੰਬੀਆ ਦੇਖੇ ਦੇਖੇ ਤੋ ਐ ਮੂਸਾ ਮੁਹੰਮਦ ਮੁਸਤਫਾ ਦੇਖੇ ਜਿੱਥੇ ਨਹੀਂ ਟਿਕਾਣਾ ਉੱਥੇ ਵਾਦੇ ਨਫੀ ਕੀਤੀ ਹੈ ਲੰਤਰਾ ਨਹੀਂ ਮੂਸਾ ਨਹੀਂ ਵੇਖ ਸਕਦਾ ਤੇ ਜਿੱਥੇ ਜ਼ਾਤ ਦੇ ਜਲਵੇ ਤਕਾਏ ਨੇ ਉਹ ਵੀ ਜ਼ਿਕਰ ਕੀਤਾ ਸੁਭਾਨ ਅੱਲਾਹੀ ਅਸਰਾ ਮੌਲਵੀ ਧਿਆਨ ਨਾਲ ਇਤਰਾਜ਼ ਕਰੀ ਮੈਂ ਪਾਕ ਮੈਂ ਕਰਾਈਏ ਜੇ ਤੇ ਦਾਵਾ ਹੋਵੇ ਕਿਸੇ ਦੁਨੀਆਦਾਰ ਦਾ ਉਹ ਝੂਠਾ ਹੋ ਸਕਦਾ ਹੈ ਤੇ ਜੇ ਦਾਵਈਓ ਕਲੇ ਲਾ ਤਬਦੀਲ ਅਲੀ ਕਾਲੀ ਮਾਤਿਲਲਾ ਅੱਲਾ ਦੀਆਂ ਗੱਲਾਂ ਨਹੀਂ ਬਦਲਦੀਆਂ ਤੇ ਜੇ ਦਾਵਾ ਕਰਨ ਵਾਲਾ ਹੀ ਪਰਵਰਦੀਗਾਰ ਹੋਵੇ ਤੇ ਫਿਰ ਸ਼ੱਕ ਨਹੀਂ ਕਰਨਾ ਚਾਹੀਦਾ ਦਿਲੋਂ ਜਾਨ ਨਾ ਮੰਨਣਾ ਚਾਹੀਦਾ ਰਾਤ ਆ ਗਈ ਮਿਰਾਜ ਅਲੀ ਨਬੀ ਪਾਕ ਅਲੈਹਿਸ ਸਲਾਮ ਆਰਾਮ ਫਰਮਾਨ ਇੱਥੇ ਥੋੜੇ ਜਿਹੇ ਜੁਮਲੇ ਨੇ ਬੜੇ ਮਜ਼ੇਦਾਰ ਨੇ ਲਤੀਫ ਨੇ ਇਸ਼ਕ ਦੀ ਮਿਰਾਜ ਹੋ ਜਾਏਗੀ ਮੈਨੂੰ ਰਾਤੀ ਹਜ਼ਰਤ ਸਾਹਿਬ ਨੇ ਫੋਨ ਕੀਤਾ ਜੀ ਕੱਲ ਕਿੰਨੇ ਵਜੇ ਜਾਣਾ ਮੈਂ ਕਦੀ ਮਗਰਬ ਦੀ ਨਮਾਜ਼ ਪੜ੍ਹਦੇ ਨਿਕਲ ਚੱਲਾਂਗੇ ਤੇ ਮਹਿਫਲ ਤੇ ਪਹੁੰਚ ਜਾਵਾਂਗੇ ਤੇ ਮੈਂ ਅਸਰ ਦੀ ਨਮਾਜ਼ ਪੜ੍ਹ ਕੇ ਨਹਾਉਣਾ ਸ਼ੁਰੂ ਕੀਤਾ ਨਹਾ ਕੇ ਨਿਕਲਿਆ ਮੈਂ ਕੱਪੜੇ ਪਾਏ ਨੇ ਕੱਪੜੇ ਪਾ ਕੇ ਫੋਨ ਕੀਤਾ ਮੈਂ ਕਦੀ ਗੱਡੀ ਲੈ ਆਓ ਮੁੰਡੇ ਨੂੰ ਆਕੇ ਜੁੱਤੀ ਛੁੱਤੀ ਰੈਡੀ ਕਰੋ ਯਾਨੀ ਪਤਾ ਲੱਗਾ ਕਿਤੇ ਜਾਣਾ ਹੋਵੇ ਤੇ ਬੰਦਾ ਸੌਂਦਾ ਮੈਂ ਜੋ ਹਜ਼ਰਤ ਸਾਹਿਬ ਨੂੰ ਆਕੇ ਮਗਰਬ ਵੇਲੇ ਜਾਣਾ ਹੈ ਤੇ ਜੇ ਮੈਂ ਮਗਰਬ ਟਾਈਮ ਸੋ ਜਾਵਾਂ ਤੇ ਗੱਲ ਤਾਂ ਨਾ ਬਣੀ ਜਦੋਂ ਮੈਨੂੰ ਪਤਾ ਮੈਂ ਜਾਣਾ ਤੇ ਫਿਰ ਮੇਰਾ ਸੋਣਾ ਬਣਦਾ ਮੇਰੇ ਮੁਸਤਫਾ ਦੀ ਜ਼ਾਤ ਹੋਵੇ ਜਿਹੜੇ ਸਾਰੀ ਸਾਰੀ ਰਾਤ ਮੁਸੱਲੇ ਤੇ ਗੁਜ਼ਾਰ ਦੇਣ ਅੱਲਾ ਫਰਮਾਉਂਦਾ ਸੋਹਣਿਆ ਮੈਂ ਰਾਤਾਂ ਤਾਂ ਨਹੀਂ ਬਣਾਈਆਂ ਤੁਸੀਂ ਮੁਸ਼ਕਤਾਂ ਚ ਪੈ ਜਾਓ ਸੋਹਣਿਆ ਅੱਧੀ ਰਾਤੀ ਆਰਾਮ ਕਰਿਆ ਕਰ ਤੇ ਅੱਧੀ ਰਾਤੀ ਕਿਆਮ ਕਰਿਆ ਕਰ ਤੇ ਹੁਣ ਸਾਰੀ ਸਾਰੀ ਰਾਤ ਜਾਗਣ ਵਾਲਾ ਨਬੀ ਜਦੋਂ ਆਈ ਨਾ ਮਿਰਾਜ ਦੀ ਰਾਤ ਜਿਹੜਾ ਉਹ ਮਹਾਨੀ ਦਾ ਹੋਵੇ ਤੇ ਨਬੀ ਪਾਕ ਚਾਦਰ ਤਾਣ ਕੇ ਸੌਂ ਗਏ ਤੇ ਮੈਂ ਲੋਰੋਂ ਕੋਟ ਰਾਤਾ ਕਿਸੇ ਨੂੰ ਆਉਣਾ ਸੀ ਮੈਨੂੰ ਨੀਂਦ ਨਹੀਂ ਆਉਂਦੀ ਤੇ ਜਿਹਨਾਂ ਦਾ ਮਕਾਨਾਂ ਤੇ ਜਾਣਾ ਹੋਵੇ ਸਰਕਾਰ ਸੌਵੇ ਮੁਫਸਰੀਨ ਫਰਮਾਉਂਦੇ ਨੇ ਵਜ੍ਹਾ ਕੀ ਹੈ ਇਹ ਮਹਿਬੂਬ ਦਾ ਮਹਿਬੂਬ ਨਾਲ ਨਾਦ ਸੀ ਮੇਰੇ ਮੁਸਤਫਾ ਚਾਦਰ ਲੈ ਕੇ ਸੌ ਗਏ ਤੇ ਜ਼ਮਾਨੇ ਨੂੰ ਦੱਸਣਾ ਚਾਹੁੰਦੇ ਨੇ ਉਹ ਕਲੀਮ ਹੈ ਮੈਂ ਹਬੀਬ ਹਾਂ ਕਲੀਮ ਉਹ ਹੁੰਦਾ ਹੈ ਜਿਹੜਾ ਕੋਹੇ ਤੂਰ ਤੇ ਜਾ ਕੇ ਆਖੇ ਯਾ ਅੱਲਾ ਤੈਨੂੰ ਤੱਕਣਾ ਚਾਹਨਾ ਤੇ ਹਬੀਬ ਉਹ ਹੁੰਦਾ ਹੈ ਜਿਹੜਾ ਚਾਦਰ ਲੈ ਕੇ ਸੌ ਜਾਏ ਜੇ ਮਿਲਣਾ ਜੇ ਤੇ ਉਠਾ ਕੇ ਲੈ ਜਾਇਆ ਜੇ ਜੇ ਮਿਲਣਾ ਜੇ ਤੇ ਉਠਾ ਕੇ ਨਬੀ ਪਾਕ ਦੀ ਸਲਾਮ ਨੇ ਚਾਦਰ ਲਈ ਤੇ ਹਜ਼ੂਰ ਲੇਟ ਗਏ ਅੱਖ ਸੌਂਦੀ ਹੈ ਦਿਲ ਹੁਣ ਸਰਕਾਰ ਆਰਾਮ ਫਰਮਾਨੇ ਵੇੜਾ ਉਹਨੇ ਹਾਨੀ ਦਾ ਜਬਰੀਲ ਆ ਗਏ ਤੇ ਮੇਰਾ ਵੀ ਕੁਦਰਤ ਵੀ ਕਹਿੰਦੀ ਆਉਣੀ ਹੈ ਜਾ ਜਬਰੀਲਾ
दीद करन मुझी करदा जा जिब्रीला तो यार ले आ जा जिब्रीला तो यार ले आ मेरा दीद करन मुझी करदा हुन यार नबी दे सो गए ने हुन यार नबी दे सो गए ने हुन यार नबी दे सो गए ने तू सितरा से बैठा की करदा قرآن آپ نہیں لے گیا اللہ طرف فوق صوت النبی ایتھے آواز اونچی نہیں کرنی یہ ادب دی جا ہے یا اللہ پھر میں چھت تے چڑھ جا چھت تے سوراخ کیتا جبریل نبی پاک علیہ السلام دے قدماں چا گئے ہن آ گئے یا اللہ ہن فرمایا یا جبریل قبل قدم ہے جبریل چومی یار دیاں تلیاں ہن جبریل تلیاں چومیاں نا تے حضور علیہ السلام نے مکھ تو چادر لائی فرمایا کون اکھے جی جبریل اچھا میں کسے نو پوچھاں جی تسی کون تے اگوں جواب ہونا جی میں قاری پاک صاحب میں قاری اقبال میں سید کامران میں محمد شکیب اسی پہلو میں آکھاں گے پہلو بولو بولو پہلو میں تے پھر اپنا نام جدوں میں راڑی دی رات ہے یوسف مدنے کون اخے جبریل میں نہیں آکھیا سونیا میں کیوں آکھاں میں سدرا تے رہ گئی میں سدرہ تے رہ گئی ایسا عدم میراج دی راتی جبریل بھی نبی دا کیتا اسے بات یاری مانا سلطان کے نہیں لما پڑیا جوہر نہیں پڑے دے جیڑے ہو بدلات کبھی کمی
سرکار میرے آقا تیار ہو گئے اگر شب میران دی تیاری بیان کرا بات طویل ہوندی ہے نبی کریم تیار ہو گئے میرے آقا دی سواری بھی تیار ہے جدوں تیرا تے میرا نبی میران دی راتی دولا بنیا اج کسے دا پتر لاڑا بن گئی مارا دی ہوندی ہے کسے دا پتر لاڑا بن گئی اودا بابا را دی ہوندا ہے اج پتر دولا بنے تے ماں سہیلیاں چ بیٹھ کے گلاں کردی ہے تے ویکھو تے صحیح سبحان اللہ میرا پتر کیڑا سونا لگدا ہے کسے دا پتر لاڑا بنے تے باپ یارا چ فخر کردا ہے سبحان اللہ تیرا پتر کیڑا سونا پیا لگدا ہے اج تیرا تے میرا نبی میلاد دا دولا بن کے جا رہیا اج میرے آقا دی ماں وی کوئی نہیں میرے آقا دا ابو کوئی اللہ یار مت سلیاں دیتیاں اللہ فرمایا سبحان اللہ دی اسرا کملی والیا کسے دی اماں ناز کردی ہے کسے دا بابا ناز کردا ہے کسے دی ماں سبحان اللہ یا دی کسے دا بابا کہندا ہے اج لاڑا بن کے عرشاں تے آ جا میں رب سبحان اللہ یا نعرہ تکبیر نعرہ رسالت نعرہ تحقیق نعرہ حیدری تاج نعرہ ختم نبوت معراج دا ذکر سن کے سبحان اللہ کہیا کرو اے تے اوروں تک شروع نہیں ہوندا جدوں تک سبحان اللہ کہیے نا اے تے شروع ہی لفظ سبحان دا ہوندا ہے اس واسطے تساں گڈ کے آگے کرو سبحان اللہ مدار دا ذکر چھڑدا ہی ہو تو میں رب ذکر کرن تو پہلو اپ سبحان اللہ کہے ہنے آ جا میں اللہ سبحان اللہ اچھا حضور سواری تے سوار ہو لگے نا سیرت البیا سیرت ہشام الدی کی سیرت دی کتاباں اٹھا کے ویکھو نبی پاک علیہ السلام دی اکھا چوتھرو آ گئے سونا رون دی وجہ کی ہے یا اللہ میں لا مکانہ دیا سہران دے چلے ہیں تے سواری آگئی ہے تے قیامت دن ہونا ہے گناہ گار امتی ہونگے سیاکار ہونگے بادہ مال ہونگے تے قیامت رو میرے امتیاں دا کی پڑھیں گا اللہ فرمائے محبوبہ پریشان چنا نہ ہو تو بے براغ تے تیارشان تے آجا تیرا امتی قبر چھو بعد ہی چھوٹھے گا سواری قبر تے پہلے کھلوتی ہوگی اس واسطے مدینے دے تاجدار فرماندے نے قربانی سونی دیا کرو دبلا پتلا جانور قربانی کریا کرو صحیح سونا جانور قربانی کریا کرو سادی وام بڑی سیانی ہے وڈی تے مسئلے پوچھن آ جے کہ لنگڑا لیندا لگ جاندا ہے تھوڑا جہا کان وڈیا لگ جاندا ہے تھوڑی جی پوچھ وڈی لگ جاندا ہے میں کہ بلے او سیانے سارا سال چنگے چنگے کھاندا رہے ہیں ہن رب دی راہ تے دین دی واری ہے تے مسئلے پوچھن آ گیا نہیں میں پوچھ لوڈی والا بھی لا کوئی جو لاڑا بنیا ہوے برات دا دین ہوے تے اونوں آکھو یار چل اج کار ہو لے اونے اگلی ہیڈ لائٹا کوئی نہیں دوویں ٹوٹیاں بونٹ بھی ٹوٹے ہے تے لاڑا گل نہیں پے جانا حساب کتاب پینگے کٹے ٹوٹے سنگل یہ دنیا داری دا ماحول ہے سواری چنگی مانگنا اتنے چنگی نہیں چاہیے شریعت تے چرایت ہے مسئلے سارے ہی نہیں لیکن میری مسجد کو پوچھا نہ میں میں کہنا لگدا ہی نہیں حالانکہ کچھ ایب ایسے ہیں نے جڑے ماڑے موٹے ہون کوئی انہاں کو لنگڑا ہوے چل کے قربان قربانی والی جا تے جا سکے لگ جندا ہے تے میری مسجد 2000 بندے اگے میں کہ نہیں لگدا ہن اگے تو تے مسئلے ہی بدل چھڈے تو چنگا ساڈے گل پے گئے میں کہ میں گل نہیں پیا تیرا بھلا پیا سوچنا گا ٹائم ٹائم جانا ہے
ਸੁਣੀ ਆ ਆਲ ਦੇ ਵੀ ਮੰਨਣ ਵਾਲੇ ਆ ਸਾਹਬ ਦੇ ਵੀ ਮੰਨਣ ਵਾਲੇ ਆ ਤੇ ਜੇ ਸਵਾਰੀ ਚੰਗੀ ਹੋਈ ਤੇ ਜੰਨਤ ਟਾਈਮ ਨਾ ਜਾਏਗਾ ਤੂੰ ਜੋ ਉੱਥੇ ਲੰਗੜੀ ਤੇ ਬਹਿ ਕੇ ਪਿੱਛੇ ਪਿੱਛੇ ਆਉਣਾ ਹੈ ਤੇ ਤੂੰ ਪਹਿਲੇ ਚੰਗੀ ਕਰ ਨਾ ਟਾਈਮੋ ਟਾਈਮ ਜੰਨਤ ਤੇ ਜੋੜਨ ਵਾਲੀ ਗੱਲ ਕਰ ਉਹ ਮੈਂ ਕਿਹਾ ਉਹ ਹੋਰ ਨੇ ਜਿਨ੍ਹਾਂ ਦੀਆਂ ਸਵਾਰੀਆਂ ਵੀ ਚੰਗੀਆਂ ਹੋਣੀਆਂ ਪਰ ਫਿਰ ਵੀ ਲੈਣ ਚ ਲੱਗੇ ਹੋਣਗੇ ਤੂੰ ਤੇ ਚਾਚੀ ਲੈ ਕੇ ਜਾ ਹੁਣ ਹਜ਼ੂਰ ਲਾ ਮਕਾਨਾ ਤੇ ਦੂਲਾ ਬਣੇ ਸਵਾਰੀ ਆ ਗਈ ਅੱਲਾ ਫਰਮਾਇਆ ਸੋਹਣਿਆ ਬਹਿ ਬੁਰਾਕ ਤੇ ਆ ਜਾ ਦਿਨ ਕਿਆਮਤ ਹੋਵੇਗਾ ਤੇਰੇ ਗੁਨਾਹਗਾਰ ਉਮਤੀ ਨੇ ਭਾਵੇਂ ਸਿਆਕਾਰ ਨੇ ਬਾਦ ਮਾਲ ਲੈ ਕਬਰਾਂ ਚੋਂ ਬਾਅਦ ਚ ਉੱਠਣਾ ਤੇ ਸਵਾਰੀ ਪਹਿਲੋ ਬੋਲੋ ਸਵਾਰੀ ਪਹਿਲੋ ਇਸ ਵਾਸਤੇ ਵੱਡੀ ਤੇ ਡੰਡੀ ਨਾ ਮਾਰਿਆ ਸਾਡੇ ਬਾਅਦ ਬੰਦੇ ਥੜਿਆ ਤੇ ਬਹਿ ਕੇ ਆਉਂਦੇ ਉਹ ਯਾਰ ਮੈਂ ਫਲਾਣੇ ਬੰਦੇ ਕੋਲ 20,000 ਲੈਣਾ ਸੀ ਜੇ ਕਿਤੇ ਮਿਲ ਜਾਂਦਾ ਮੈਂ ਵੀ ਕੁਰਬਾਨੀ ਕਰਦਾ ਮੈਂ ਕਿਹਾ ਜਿਹੜੇ ਤਜੋਰੀ ਜਿਹਨੇ ਉਹ ਤੇਰੇ ਜਿਹੜੇ ਫਸੇ ਉਹ ਅੱਲਾ ਦੇ ਨਾਂ ਤੇ ਸਾਡਾ ਰਵਾਜ ਬਣ ਗਿਆ ਕਿ ਨਹੀਂ ਬਣ ਗਿਆ ਪਿਛਲੇ ਦਿਨਾਂ ਦੀ ਗੱਲ ਹੈ ਉਹ ਨੌਜਵਾਨ ਸੀ ਅੱਬਾ ਮਰ ਗਿਆ ਮੌਲਵੀ ਸਾਹਿਬ ਗੁਸਲ ਦੇਣ ਆਏ ਤੇ ਅੱਬੇ ਦਾ ਜਿਸਮ ਨਰਮੂ ਨਾਜ਼ੁਕ ਸੀ ਤੇ ਸਵੈਟਰ ਵੀ ਨਵਾਂ ਪਾਇਆ ਸੀ ਸੂਟ ਵੀ ਨਵਾਂ ਪਾਇਆ ਸੀ ਅੱਬੇ ਨੇ ਤੇ ਮੌਲਵੀ ਸਾਹਿਬ ਆਖਿਆ ਚਲੋ ਸੂਟ ਲਾ ਲੈਂਦੇ ਆ ਸਵੈਟਰ ਵੀ ਲਾ ਲੈਂਦੇ ਆ ਪਾੜਨਾ ਜ਼ਰੂਰ ਹੈ ਨੇਕ ਬੰਦਾ ਹੈ ਜਿਸਮ ਅਜੇ ਢਿੱਲਾ ਆਕੜਿਆ ਨਹੀਂ ਤੇ ਘਰ ਚ ਪਾ ਲਿਆ ਤੇ ਕੰਮ ਆ ਜਾਏਗਾ ਮੁੰਡਾ ਕਹਿੰਦਾ ਲੈ ਮੌਲਵੀ ਜੀ ਪਰਾਂ ਕੱਢ ਦਿਓ ਮੋਇਆਂ ਦੇ ਕਮਰੇ ਅਸਾਂ ਹੀ ਪਾਉਣੇ ਦੱਸੋ ਜਿਹੜੀ ਔਲਾਦ ਲਈ ਇੰਨੀ ਜਾਇਦਾਦ ਜੋੜੀ ਆਈ ਜਿਹਦੇ ਲਈ ਤਜੋਰੀਆਂ ਭੜੀਆਂ ਹੀ ਉਹ ਤੇ ਤੇਰਾ ਆਖਰੀ ਜੋੜਾ ਪਾਉਣ ਨੂੰ ਤਿਆਰ ਨਹੀਂ ਚਲੋ ਜਿਹੜਾ ਜਿਸਮ ਚੋਂ ਲਾਇਆ ਉਹ ਤੇ ਲਾ ਲਓ ਨਹੀਂ ਪਾਉਂਦੇ ਉਹਨਾਂ ਤਜੋਰੀ ਵਾਲੇ ਵੀ ਕੱਢ ਕੇ ਆਪ ਨਹੀਂ ਪਾਉਣੇ ਲੋਕਾਂ ਨੂੰ ਦੇ ਛੱਡਣੇ ਅੱਬਾ ਮਰ ਗਿਆ ਆਪੇ ਦੇ ਸੂਟ ਲੈ ਜਾਓ ਇਹਨਾਂ ਲਈ ਨਾ ਜੋੜ ਅੱਲਾ ਦੀ ਰਾਹ ਤੇ ਦੇ ਤੇ ਆਖਰਤ ਵਾਸਤੇ ਜੋੜ ਹਾਂ ਹਾਂ ਅੱਲਾ ਮੈਂ ਤਰਜਮਾ ਇਹ ਕਰਨਾ ਚਾਰ ਦਿਨ ਕੂੜੀ ਦੁਨੀਆ ਕੂੜੀ ਸਮਝਦੇ ਝੂਠੀ ਤੂੰ ਇੱਥੇ ਗਲੋਤ ਮੈਂ ਹੋਣੀ ਆਇਆ ਇਹ ਪਾਕਿਸਤਾਨ ਦਾ ਸਭ ਤੋਂ ਅੱਛਾ ਝੂਠ ਹੈ ਜਿਹੜਾ ਸਾਰਿਆਂ ਤੋਂ ਜ਼ਿਆਦਾ ਫੇਮਸ ਹੈ ਸਭ ਤੋਂ ਜ਼ਿਆਦਾ ਮਸ਼ਹੂਰ ਹੈ ਆ ਇੱਕ ਮਿੰਟ ਗਲੋਤ ਮੈਂ ਆਇਆ ਤੇ ਦੂਜੇ ਦਿਨ ਵੀ ਨਹੀਂ ਆਉਂਦੇ ਮਿੰਟ ਵਾਲੀ ਗੱਲ ਤਾਂ ਬੜੀ ਦੂਰ ਦੀ ਗੱਲ ਹੈ ਹਾਂ ਇੱਥੇ ਗਲੋਤ ਮੈਂ ਆਇਆ ਤੇ ਸ਼ਾਇਰ ਕਹਿੰਦਾ ਚਾਰ ਦਿਨ ਕੂੜੀ ਦੁਨੀਆ ਚਾਰ ਦਿਨ ਕੂੜੀ ਧੋਖਾ ਨਾ ਖਾਣੀ ਤੂੰ ਕਿੱਥੇ ਨੇ ਸਾਥੀ ਤੇਰੇ ਕਿੱਥੇ ਨੇ ਸਾਥੀ ਤੇਰੇ ਲੰਬੀ ਸੋਚ ਦੌੜਾਵੀਂ ਤੂੰ ਆ ਕੇ ਇੱਥੇ ਬੰਦੇ ਆਇਆ ਵੇਂ ਭੁੱਲ ਨਾ ਜਾਵੀ ਤੂੰ ਜ਼ਿੰਦਗੀ ਹਮੇਸ਼ ਰਹਿਣੀ ਨਾਈ ਹਮੇਸ਼ ਰਹਿਣੀ ਨਾਈ ਤੇ ਜਦੋਂ ਰੂਹ ਨਿਕਲ ਜਾਣੀ ਫਿਰ ਕੀ ਹੋਣਾ ਜ਼ਾਤ ਨਾਲ ਜ਼ਾਤ ਮਿਲ ਗਈ ਰੂਹਾਂ ਵਿੱਚ ਜਾ ਕੇ ਖਾਕ ਨਾਲ ਖਾਕ ਮਿਲ ਗਈ ਕਬਰ ਵਿੱਚ ਜਾ ਕੇ ਸਾਕਾਂ ਨਾਲ ਸਾਕ ਲੈ ਗਏ ਮਾਲ ਵਟਾ ਕੇ ਹੋਈਆਂ ਨੇ ਤਕਸੀਮਾਂ ਥਾਂ ਥਾਈ ਫਿਰ ਕੀ ਹੈ ਜੁੱਤੀ ਮੈਨੂੰ ਦੇ ਦਿਓ ਮੌਲਵੀ ਸਾਹਿਬ ਦੀ ਵੇਸਟਕੋਟ ਮੈਨੂੰ ਦੇ ਦਿਓ ਕੱਪੜੇ ਮੈਨੂੰ ਦੇ ਦਿਓ ਸਾਰਾ ਕੁਝ ਇੱਥੇ ਵੰਡਿਆ ਗਿਆ ਕਬਰ ਚ ਕੀ ਹੈ ਕਬਰ ਚ ਇਸ਼ਕ ਏ ਮੁਸਤਫਾ ਦਾ ਦਾਗ ਸੀਨੇ ਤੇ ਲੈ ਕੇ ਮਰ ਜਾ ਤੇ ਉਹੀ ਕੰਮ ਆਵੇਗਾ ਜੇ ਹਜ਼ੂਰ ਦੀ ਗੁਲਾਮੀ ਦਾ ਪਟਾ ਕਦੇ ਚ ਹੋਇਆ ਤੇ ਕਬਰ ਚੰਗੀ ਹੋਵੇਗੀ ਇੱਥੇ ਬਾਹਰ ਚੌਂਕ ਚ ਨਿਕਲੋ ਪੁਲਿਸ ਵਾਲਾ ਡੱਕ ਲਵੇ ਨਾ ਤੇ ਰੁਪਿਆ 250 ਜੇ ਵਿੱਚੋਂ ਨਿਕਲੇ ਕਹਿੰਦਾ ਠੀਕ ਹੈ ਜਾਓ ਭਾਜੀ ਕੀ ਹਾਲ ਚਾਲ ਠੀਕ ਹੋ ਬੱਚੇ ਠੀਕ ਨੇ ਉਹ ਤੱਕੇ ਨਾ ਵਾਪਸ ਬਣ ਜਾਂਦਾ 250 ਲੈ ਕੇ ਤੇ ਦੁਨੀਆਦਾਰੀ ਦੀ ਪੁਲਿਸ ਹੈ ਮੈਂ ਪੁਲਿਸ ਵਾਲੇ ਦੇ ਖਿਲਾਫ ਨਹੀਂ ਪਰ ਰਿਸ਼ਵਤ ਖੋਰਾਂ ਦੇ ਬੜਾ ਖਿਲਾਫ ਹਾਂ ਇੱਥੇ ਹਿਸਾਬ ਨਹੀਂ ਅੱਗੇ ਪੂਰਾ ਪੂਰਾ ਦੇਣਾ ਪੈਣਾ ਇਹ ਤੇ 250 ਲੈ ਕੇ ਆਉਂਦੇ ਨੇ ਠੀਕ ਹੈ ਲਗਾ ਜਾ ਤੇ ਇਹ ਦੁਨੀਆਦਾਰੀ ਦੀ ਪੁਲਿਸ ਹੈ ਇਹਨਾਂ 250 ਲੈ ਕੇ ਛੱਡ ਦੇਣਾ ਹੀ ਤੇ ਕਬਰ ਵਿੱਚ ਵੀ ਪੁਲਿਸ ਹੋਣੀ ਹੈ ਤੇ ਕਫਨ ਨੂੰ ਜੇਬਾਂ ਵੀ ਨਹੀਂ ਉਹਨਾਂ ਰਿਸ਼ਵਤ ਲੈਣੀ ਵੀ ਨਹੀਂ ਤੇ ਮੌਲਵੀ ਜੀ ਉੱਥੇ ਕੀ ਕੰਮ ਆਉਣਾ ਤੇ ਮੈਂ ਕਹਿੰਦਾ ਉਹਨਾਂ ਪਸੇ ਮੁਰਦਨ ਕਬਰ ਦਾ ਮਾਮਲਾ ਪਸੇ ਮੁਰਦਨ ਫਰਿਸ਼ਤੋਂ ਨੇ ਤਲਾਸ਼ੀ ਲਈ ਤੋ ਕਿਆ ਨਿਕਲਾ ਇੱਥੇ 200-250 ਨਿਕਲੇ ਤੇ ਬੰਦਾ ਬਰੀ ਪਰ ਉੱਥੇ ਦੀ ਗੱਲ ਨੇ ਪਸੇ ਮੁਰਦਨ ਫਰਿਸ਼ਤੋਂ ਨੇ ਤਲਾਸ਼ੀ ਲਈ ਤੋ ਕਿਆ ਨਿਕਲਾ ਛੁਪਾ ਹੁਆ ਦਿਲ ਕੇ ਗੋਸ਼ੇ ਮੇਂ ਖਿਆਲੇ ਮੁਸਤਫਾ ਨਿਕਲਾ ਜੇ ਇੱਥੇ ਬੈਗ ਦੇ ਨਾਰੇ ਮਾਰੇ ਹੋਣਗੇ ਉੱਥੇ ਫਸਣ ਨਹੀਂ ਲੱਗਾ
چلو بھی توجہ فرماؤ گل ختم کریے نبی پاک علیہ السلام معراج دا دولہا بنے سواری آ گئی خوبصورت سواری میرے آقا دی اکھا چوں تو یا اللہ امت دا کی بنے گا اللہ میں سنیا آ جا نام مکانا تے آمنے سامنے گل کرنے ا جویں تسی آکھو گے اویں کر لواں گے ہن میرے نبی سواری تے سوار ہو گئے تے کون ہے دیوالی دی سواری لا مکانا مل جا رہی میرا وردان عرشی دی کہندے ہون گے تے فرشیاں وی نارا مارے تا دی شان ارشاد جان والیا والیا تاہانی اج نہیں یار ہاتھ بلند کرو یا اللہ جڑا نبی دے نام تے ہاتھ بلند کرے بخت بلندی ہو جا ہتھاں دے چنے بنا کے میرے آقا دی میلاد دا تذکرہ کرو تاہانی شان والیا ارشاد جان والیا والیا ارشاد جان والیا والیا شاتا ہادی شان والیا ارشاد جان والیا شان تیری بلے بلے رب وی درود کلے ویریاں دے پیراں تھلے چادرا بچھان والیا ارشاد جان والیا ارشاد جان والیا شان تیری بلے بلے شان تیری بلے بلے شان تیری بلے بلے رب وی درود کلے ویریاں دے پیراں تھلے چادرا بچھان والیا ارشاد جان والیا والیا سواری حضور براق تے بیٹھ کے گئے تے براق کی ہے براق برق چوں نکلے ہے برق کہندے نے بجلیاں دے کٹھ نوں بجلیاں دے بولو بجلیاں دے کٹھ نوں جیڑا مولوی نبی نوں نور نہیں مندا حضور براق تے بیٹھ کے گئے برا کے بجلیاں دا کٹ تے جیڑا نور نہ مننے 11000 وولٹ نو مولوی دا پڑھ کے ہاتھ لوا دیو شک دور ہو جائے گا چلو ایدوں بھی سستا تے تھوڑا جہا ایزی جملا کرنا جیڑا سینے چ اتر جائے جیڑا اجے بھی شک کرے نورانیت مصطفیٰ تے برا نکلیا برق چوں برق کہندے نے بجلیاں دے کٹھ نوں جیڑا اجے بھی نہیں مندا 3 لتی نوں ہاتھ لوا دیو شک رفع ہو جائے گا مولوی دفع ہو جائے گا ਨੰਗੀ ਤਿੰਨ ਤਿੰਨ ਨਤੀ ਸੱਤ ਤੇ ਦੂਰ ਦੀ ਗੱਲ ਤਿੰਨ ਤੇ ਹੀ ਲਵਾਸ਼ ਹੋਵੇ ਹਜ਼ੂਰ ਬੈਠੇ ਪੁਰਾਗ ਤੇ ਗਏ ਸਰਕਾਰ ਸਿਦਰਤੁਲ ਮੁੰਤਹਾ ਤੇ ਜਾ ਕੇ ਮੁਰਾਦ ਰੁਕ ਗਿਆ ਰਫ ਰਫ ਆਇਆ ਹਜ਼ੂਰ ਚਲੇ ਜਬਰੀਲ ਰੁਕ ਗਏ ਮੇਰੇ ਆਕਾ ਫਰਮਾਇਆ ਜਬਰੀਲ ਚੱਲ ਚਲੀਏ ਸੁਣਿਆ ਨਾ ਜਦੋਂ ਦਾ ਬਣਿਆ ਸਿਦਰਾ ਤੇ ਵਸਣਾ
मेराज दी रात सिदरा ते जाके जिब्रील रुक गए सोनिया मैं अगे नहीं जाना अगे एक हिजरत दी रात है एक मिलाद दी रात एक कौन है दिवाली दे गुलाम जदों मिलाद दी रात आई सिदरा दा मुकाम आया जिब्रील रुक के कमली वाले फिर मेरे नबी ने वेला याद कराया मेरे आका ने वेला याद कौन है दिवाली दे गुलाम मेरे आका ने फरमाया जिब्रील आ जो वेला याद आ गया जो मेरा दादा इब्राहिम आग वल जा रहा सी उस वेले तू जा के आ गया सी नबी अल्लाह कोई काम होवे ते दसया दे मैं सिदरा दे रहण वाला नबी अल्लाह मैं बड़ा ऊंचा बसना दी ते कोई भी नहीं जा सकदा मेरे आका फरमाया बदला पूरा होगी दसिया जे बड़ा ऊंचा बसना उते बसना जिते कोई नहीं जा सकदा मेरे आका ने फरमाया जबरील को कम है ते दस दे चंद मसीत चलान हो गए उलमा आ गए ज़ियारत हो गई नेकियां लग गई इन्हें साउंड लवाया रोटी रूटी बनाई है साडे वास्ते भी माड़ा मोटा जिन्हें खाना सी गरीबी का वेला असां भी खाधा है दसना चाहते ने कि जो किसी यार नूं सदीए ते इंतजाम बोलो इंतजाम करीदा
ਸਾਧੂ ਦੀ ਯਾਰ ਨਹੀਂ ਆਈ ਤੇ ਪਰੌਣਿਆਂ ਪਰੌਣਿਆਂ ਚ ਵੀ ਫਰਕ ਹੁੰਦਾ ਹੈ। ਕਈ ਪਰੌਣੇ ਐਸੇ ਆਉਂਦੇ ਨੇ ਕਿ ਆ ਕੇ ਬੂਆ ਖੜਕਾਉਣ ਨਾ ਤੇ ਅੱਬਾ ਘਰ ਵੀ ਹੋਵੇ ਤੇ ਪੁੱਤਰ ਨੂੰ ਆਂਦਾ ਜਾ ਜਾ ਕੇ ਉਹਨੂੰ ਕਹੇ ਮੈਂ ਘਰ ਕੋਈ ਨਹੀਂ ਤੇ ਪੁੱਤਰ ਵੀ ਐਡਾ ਸਿਆਣਾ ਜਾ ਕੇ ਬਾਹਰ ਆਂਦਾ ਬੂਆ ਆਂਦਾ ਮੈਂ ਘਰ ਨਹੀਂ ਆਇਆ। ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਥ ਦਾ ਲੇਕਿਨ ਉਹ ਸੱਚਾ ਹੈ ਜਿਹੜਾ ਆਂਦਾ ਕਿ ਅੱਬੂ ਆਂਦਾ ਮੈਂ ਘਰ ਕੋਈ ਨਹੀਂ ਤੇ ਕਈ ਪਰੌਣੇ ਐਸੇ ਹੁੰਦੇ ਨੇ ਜਿਹੜੇ ਚੌਕ ਤੇ ਜਾ ਜਾਣ ਤੇ ਬੰਦਾ ਭੇਜੀ ਦਾ ਕਿ ਯਾਰ ਜਾ ਤੇ ਫਲਾਣੀ ਜਗ੍ਹਾ ਤੇ ਖਲੋਤੇ ਜੋ ਲੈ ਆ ਜਿਵੇਂ ਸਾਨੂੰ ਜਵਾਨ ਜਾ ਕੇ ਲੈ ਆਏ ਨੇ ਬਾਹਰੋਂ ਕਿਹੜਾ ਚੌਕ ਹੈ ਜੀ ਹਾਂਜੀ ਨਹੀਂ ਇੱਥੇ ਟੂਲ ਟੈਕਸ ਉਹ ਅਸੀਂ ਟੂਲ ਪਲਾਦਾ ਪੈਸਾ ਮਿਲਣਾ ਤੇ ਅਸੀਂ ਬਾਹਰ ਨੰਗੇ ਉਹ ਇੱਕ ਜਵਾਨ ਸੀ ਉਹ ਥਰੇ ਉਹ ਬੈਠਾ ਚਾਦਰ ਵਾਲਾ ਇਹ ਨੀਵੀਂ ਪਾਪਾ ਬੰਦ ਸੀ ਮੈਂ ਕਿਹਾ ਕਿਉਂਕਿ ਸਾਡਾ ਜੋ ਰੋਜ਼ ਦਾ ਕੰਮ ਹੈ ਕਈ ਸੰਗੀ ਲੈਣ ਆਉਂਦੇ ਨੇ ਪਤਾ ਲੱਗ ਜਾਂਦਾ ਹੈ ਮੈਂ ਕਹਿੰਦੀ ਅਸਾਂ ਥੋੜਾ ਗਾਹ ਲੰਘੇ ਚਲੋ ਵਾਪਸ ਚਲੀਏ ਅਸੀਂ ਇਹਨਾਂ ਦੇ ਨਾਲ ਆ ਗਏ। ਹੁਣ ਕੁਝ ਪਰੌਣੇ ਐਸੇ ਹੁੰਦੇ ਨੇ ਜਿਹੜੇ ਬੂਹੇ ਤੇ ਆ ਜਾਣ ਤੇ ਆਖੀ ਦਾ ਘਰ ਕੋਈ ਨਹੀਂ ਵਾਪਸ ਭੇਜ ਦੇਈਦਾ ਕੁਝ ਪਰੌਣੇ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਚੋਕ ਚੋਕ ਲੈਣ ਜਾਈਦਾ ਤੇ ਕੁਝ ਐਸੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਆਖੀ ਦਾ ਤੁਸੀਂ ਤਿਆਰ ਰਿਹਾ ਜੇ ਲੈ ਵੀ ਜਾਵਾਂਗੇ ਛੱਡ ਵੀ ਜਾਵਾਂਗੇ ਲੈ ਵੀ ਜਾਵਾਂਗੇ ਤੇ ਮੇਰਾ ਦੀ ਰਾਤ ਆਈ ਅੱਲਾ ਫਰਮਾ ਸੋਹਣਿਆ ਤਿਆਰੀ ਰੱਖੀ ਲੈ ਵੀ ਜਾਵਾਂਗੇ ਛੱਡ ਵੀ ਲੈ ਵੀ ਜਾਵਾਂਗੇ ਤੇ ਛੱਡ ਵੀ ਜਾਵਾਂਗੇ ਮੇਰੇ ਨਬੀ ਦੁੱਲਾ ਬਣ ਕੇ ਅਰਸ਼ ਅਮਲ ਗਏ ਉਧਰ ਜੰਨਤ ਸਜੀ ਹੂਰਾਂ ਸਜੀਆਂ ਆਸਮਾਨ ਸਜੇ ਯਾਰ ਆ ਗਿਆ ਯਾਰ ਤੁਹਾਡੇ ਗਾਂ ਗਾਂ ਨਹੀਂ ਬਾਬਾ ਕਸੂਰ ਮੰਦ ਇਹ ਇੱਕ ਝੂਠੇ ਯਾਰ ਦਾ ਜ਼ਿਕਰ ਨਾ ਕੀਤਾ ਹੈ ਜਿਹੜਾ ਐਵੇਂ ਕਹਿ ਛੱਡਦਾ ਮੈਂ ਤੁਹਾਡਾ ਯਾਰ ਹਾਂ ਕਈ ਐਵੇਂ ਕਹਿ ਛੱਡਦੇ ਤੇ ਉਦੋਂ ਤੱਕ ਯਾਰ ਨੇ ਜਦੋਂ ਤੱਕ ਬਰਗਰ ਟੈਟ ਸ਼ਵਾਰਮਾ ਟੈਟ ਕੋਰਮਾ ਟੈਟ ਬਾਰਬੀਕਿਊ ਟੈਟ ਮਾਲ ਖਵਾਈ ਰੱਖੋ ਤੇ ਯਾਰ ਬਣਾਈ ਰੱਖੋ ਜਿਉਂ ਹੀ ਜੇਬ ਖਾਲੀ ਹੋਈ ਨਾ ਕਹਿੰਦੇ ਨੇ ਕੀ ਲੱਗਦਾ ਤੇ ਫਿਰ ਬਹਿ ਕੇ ਨਾ ਗੱਲਾਂ ਕਰਦੇ ਨੇ ਕੋਈ ਇੱਕ ਵਕਤ ਸੀ ਇਹਦੇ ਤੇ ਬੜਾ ਰੁੱਝ ਸੀ ਅੱਜ ਰੁੱਲ ਗਿਆ ਹੈ ਤੇ ਰੋਲਿਆ ਕਿਉਂ ਜਿਹੜੇ ਗੱਲਾਂ ਕਰਦੇ ਨੇ ਉਹਨਾਂ ਯਾਰਾਂ ਦੇ ਬਾਰੇ ਵੀ ਇੱਕ ਗੱਲ ਬਾਬਾ ਕਸੂਰਮੰਦ ਲਿਖੀ ਤੇ ਬਾਬਾ ਕਸੂਰਮੰਦ ਕਹਿੰਦਾ ਯਾਰ ਯਾਰ ਤੇ ਹਰ ਕੋਈ ਕਈ ਜਾਂਦਾ ਹੈ ਯਾਰ ਕੋਲ ਕਿਸੇ ਨਾਲ ਕੋਲ ਚੜਦੇ ਨਹੀਂ ਮੁੱਲਾ ਵਿੱਚ ਮਸੀਤ ਦੇ ਕਰਨ ਮਸਲੇ ਤੇ ਕੁਫਰ ਦਿਲਾਂ ਦੇ ਵਿੱਚੋਂ ਕੱਢਦੇ ਨਹੀਂ ਤੇ ਜੇਕਰ ਕੁੱਤਾ ਬੰਦੇ ਨੂੰ ਬਹਿ ਜਾਵੇ ਕੁੱਤਾ ਬੰਦੇ ਨੂੰ ਬਹਿ ਜਾਵੇ ਬੰਦਾ ਬਹਿ ਜਾਵੇ ਕੁੱਤੇ ਵੱਢਦੇ ਨਹੀਂ ਇਸੇ ਗੱਲ ਦਾ ਹੀ ਰੱਖੇ ਕਸੂਰ ਮੰਦਾ ਬੰਦਾ ਬਹਿ ਜਾਵੇ ਬੰਦੇ ਛੱਡਦੇ ਨਹੀਂ ਬਹਿ ਜਾਵੇ ਬੰਦੇ ਛੱਡਦੇ ਨਹੀਂ ਬਹਿ ਜਾਵੇ ਬੰਦੇ ਛੱਡਦੇ ਨਹੀਂ ਕਈ ਬੈਠੇ ਨੂੰ ਭੁੰਗੀ ਹੁੰਦੀ ਲੇਕਿਨ ਉਹ ਯਾਰ ਉਹ ਜਾ ਰਿਹਾ ਕਿ ਜਿਹਨੂੰ ਬਣਾ ਕੇ ਰੱਬ ਆਂਦਾ ਸੋਹਣਿਆ ਤੇਰੇ ਵਰਗਾ ਬਣਾਈ ਕੋਈ ਨਹੀਂ ਚਲੋ ਨਾਲੇ ਇਸਤਕਬਾਲ ਕਰੀਏ ਤੇ ਨਾਲੇ ਹਜ਼ੂਰ ਦੇ ਸਿਹਰੇ ਬੜੀਏ ਤੇ ਇਹ ਆਸ਼ਿਕ ਨੇ ਨਾਤ ਲਿਖੀ ਹੈ ਇਸਤਕਬਾਲ ਨੇ ਮੇਰਾਜ ਕਿਸੇ ਦੌਰ ਚਾਲਨ ਲੋਹਾਰ ਪੜਦਾ ਸੀ ਚਿਮਟੇ ਨਾਲ ਤੇ ਨਾ ਦਿਆਲ ਨੂੰ ਲੋਹਾਰ ਸਾਡੀ ਖਾਲਾ ਦਾ ਮੁੰਡਾ ਤੇ ਨਾ ਚਿਮਟੇ ਵਾਲੇ ਨੂੰ ਅਸੀਂ ਕੁਝ ਸਮਝਦੇ ਚਿਮਟੇ ਵਾਲਿਆਂ ਨਾਲ ਸਾਡਾ ਕੋਈ ਤਾਲਕ ਤੇ ਜਿਹੜਾ ਅੱਜ ਵੀ ਨਾ ਤੇ ਚਿਮਟੇ ਚੁੰਡੇ ਲੈ ਕੇ ਆਵੇ ਉਹਨਾਂ ਨਿਕਲ ਜਾਵੀ ਅਕਰਮ ਰਾਈ ਦੇ ਪੁੱਤਰਾ ਇੱਥੇ ਤੇਰਾ ਕੀ ਕੰਮ ਹੈ ਇੱਥੇ ਨਾਲ ਬਣਨੀ ਹੈ ਤੇ ਸੈਯਦ ਯਾਲ ਹਜ਼ਰਤ ਦੀ ਬੜੀ ਇੱਥੇ ਬੰਦੇ ਦਾ ਪੁੱਤਰਾ ਨਾਲ ਪੜ ਇਹ ਕੀ ਤਰੀਕਾ ਹੋਇਆ ਪਿੱਛੇ ਅੱਲਾ ਅੱਲਾ ਤੇ ਅੱਗੇ ਨਬੀ ਨਬੀ ਪਹਿਲੋਂ ਅੱਲਾ ਅੱਲਾ ਨਬੀ ਪਾਕ ਅਲੈਹਿ ਸਲਾਮ ਦੀ ਨਾਤ ਪੜ ਕੇ ਪਿੱਛੇ ਰੱਬ ਦਾ ਜ਼ਿਕਰ ਕਰਾਈ ਜਾਂਦੇ ਉਹ ਵੀ ਚੱਜ ਨਾਲ ਨਹੀਂ ਲੈਂਦੇ ਅੱਲਾ ਕਰੀਮ ਦੇ ਨਾਮ ਦੀ ਤੋਹੀਨ ਕਰਦੇ ਐਸੇ ਨਾਤ ਖਾਨ ਨੂੰ ਸੁਣਨਾ ਹਰਾਮ ਐਸੇ ਨਾਤ ਖਾਨ ਨੂੰ ਬੁਲਾਉਣਾ ਹਰਾਮ ਬਲਕਿ ਉਹ ਨਾਤ ਖਾਨ ਨਹੀਂ ਨਾਤ ਖੂਨ ਹੈ ਨਾਤ ਦਾ ਖੂਨ ਪਿਆ ਕਰਦਾ ਹੈ ਨਾ ਤੇ ਉਹ ਸੀ ਜਿਹੜੀ ਹਜ਼ਰਤ ਅਸਾਨ ਬਿਨ ਸਾਬਤ ਨਾਲ ਬਣੀ ਸਾਹਮਣੇ ਬਹਿ ਕੇ
ਮੁਖ ਨਬੀ ਦਾ ਵੇਖ ਕੇ ਨਾਦਾਂ ਦਾ ਕੀ ਹਜ਼ਰਤ ਅਜ਼ਾਨ ਕਹਿੰਦੇ ਨੇ ਸਾਤੀ ਸ਼ਜਰੂ ਕਹਿੰਦੇ ਨੇ ਸਾਤੀ ਸ਼ਜਰੂ ਕੀ ਹਜ਼ਰਤ ਅਜ਼ਾਨ ਕਹਿੰਦੇ ਨੇ ਸਾਤੀ ਸ਼ਜਰੂ ਨਾ ਤਕਲ ਹਜਰੂ ਨਾ ਤਕਲ ਹਜਰੂ ਸ਼ੁਕਲ ਕਮਰੂ ਸ਼ੁਕਲ ਕਮਰੂ ਬੇ ਇਸ਼ਾਰਤ ਹੀ ਕਮਰੂ ਨੂੰ ਸਾਰੇ ਕਹਿੰਦੇ ਨੇ ਤਰਜਮਾ ਕਰੇ ਮੌਲਵੀ ਨੂੰ ਹੁੰਦਾ ਕਰੀ ਨਾ ਦਿਖਾ ਲਾ ਕੇ ਨਾ ਹੱਥ ਚੁੱਕੋ ਤੇ ਸਾਰੀ ਰਾਤ ਨੂੰ ਥੱਲੇ ਕਰਦੇ ਕਰਦੇ ਬੇਅਦਬੀ ਨਾ ਹੋ ਜਾਏ ਤੇ ਮੌਲਵੀ ਦੂਜੀ ਵਾਰੀ ਕਹਿ ਦਿੰਦਾ ਕੋਈ ਮਰ ਗਿਆ ਲੱਗਦਾ ਮੌਲਵੀ ਗਿਆ ਹੀ ਗਿਆ ਥੱਕ ਗਿਆ ਅਸੀਂ ਤੁਹਾਨੂੰ ਚੈੱਕ ਕਰਨੇ ਆ ਤੁਸੀਂ ਵੀ ਜ਼ੂਲ ਦੇਸ਼ਕ ਲੈ ਕੇ ਆਉਂਦੇ ਹੋ ਤੇ ਆਸ਼ਿਕ ਬਣ ਕੇ ਵਿਆਹ ਕਰੋ ਸੁਣੋ ਤਰਜਮਾ ਨਾਦ ਕੈਸੀ ਪੜੀ ਹੈ ਹਜ਼ਰਤ ਅਜ਼ਾਨ ਮੇਰੇ ਆਕਾ ਦੀ ਨਾਦ ਪੜ ਕੇ ਆਉਂਦੇ ਨੇ ਸਾਤ ਇਸ਼ਾਜਾ ਨੂੰ ਮੈਂ ਦਰਖਤਾਂ ਨੂੰ ਚੱਲਦਿਆਂ ਵੇਖਿਆ ਹੈ ਮੈਂ ਦਰਖਤਾਂ ਨੂੰ ਚੱਲਦਿਆਂ ਵੇਖਿਆ ਹੈ ਨਾ ਤਕਲ ਹਜ਼ਾਰੂ ਪੱਥਰਾਂ ਨੂੰ ਬੋਲਦਿਆਂ ਵੇਖਿਆ ਹੈ ਪੱਥਰਾਂ ਨੂੰ ਬੋਲਦਿਆਂ ਕਲ ਕਮਰੂ ਚੰਨ ਦੇ ਦੋ ਟੁਕੜੇ ਹੁੰਦਾ ਵੇਖਿਆ ਹੈ ਚੰਨ ਦੇ ਦੋ ਟੁਕੜੇ ਦੱਸੋ ਹਸਾਨ ਕਦੋਂ ਵੇਖਿਆ ਹੈ ਫਰਮਾਨੇ ਤੇ ਇਸ਼ਾਰਾ ਤੇ ਹੀ ਨਬੀ ਦੇ ਇਸ਼ਾਰੇ ਨਾਲ ਵੇਖਿਆ ਹੈ ਇਸ਼ਾਰੇ ਨਾਲ ਵੇਖਿਆ ਹੈ ਐ ਨਾਦ ਐ ਨਾਦ ਐ ਨਾਦ ਐ ਨਾਦ ਅਸੀਂ ਆਲਮ ਮੁਹਾਰ ਦਾ ਚਿਮਟਾ ਨਹੀਂ ਵੇਖਿਆ ਅਸੀਂ ਨਬੀ ਕਰੀਮ ਦੀ ਨਾਦ ਵੇਖੀ ਸਾਨੂੰ ਨਾਦ ਨਾ ਪਿਆਰ ਅਸੀਂ ਲਫ਼ਜ਼ ਵੇਖੇ ਤੇ ਲਫ਼ਜ਼ ਕਹਿ ਸਕਦੇ ਹੁਣ ਮਿਰਾਜ ਦੀ ਰਾਤ ਤੇ ਮੇਰੇ ਨਬੀ ਜਾ ਰਹੇ ਤੇ ਹੂਰਾਂ ਦੀ ਸਰਦਾਰ ਸਾਰੀਆਂ ਹੂਰਾਂ ਨੂੰ ਇਕੱਠਿਆਂ ਕੀਤਾ ਤੇ ਮੇਰਾ ਵਿਦਾਨ ਹੈ ਹੂਰਾਂ ਦੀ ਸਰਦਾਰ ਕਹਿੰਦੀ ਆਉਣੀ ਆਓ ਸਾਰੀਆਂ ਹੂਰਾਂ ਨੀ ਨਬੀ ਦਾ ਰਲ ਮਿਲ ਬਾਬਿਆਂ ਨੇ ਹੱਥ ਚੁੱਕ ਲਏ ਜਵਾਨ ਵੀ ਚੁੱਕ ਕੇ ਪੜੋ ਆਓ ਸਾਰੀਆਂ ਹੂਰਾਂ ਨੀ ਨਬੀ ਦਾ ਰਲ ਮਿਲ ਸ਼ੇਰਾਂ ਗਾਈਏ ਉੱਤੋਂ ਰਾਤ ਮਿਰਾਜ ਦੀਏ ਬੰਬਲੀ ਵਾਲੇ ਦੀ ਜ਼ਿਆਰਤ ਪਾਈਏ ਆਉਣਾ ਰੱਬ ਦਾ ਅੱਜ ਮਹਿਮਾਨ ਸਈਓ ਕੁੱਲ ਨਬੀਆਂ ਦਾ ਸੁਲਤਾਨ ਸਈਓ ਨੀ ਆਉਣਾ ਰੱਬ ਦਾ ਅੱਜ ਮਹਿਮਾਨ ਸਈਓ ਕੁੱਲ ਨਬੀਆਂ ਦਾ ਸੁਲਤਾਨ ਸਈਓ ਉਹਨੂੰ ਸਸੇ ਰੱਬ ਰਹੇ ਮਾਨ ਸਈਓ ਚਲ ਕਰਨ ਸਲਾਮੀ ਜਾਈਏ ਆਓ ਸਾਰੀਆਂ ਹੂਰਾਂ ਨੀ ਨਬੀ ਦਾ ਰਲ ਮਿਲ ਸ਼ੇਰਾ ਗਾਈਏ ਉੱਤੋਂ ਰਾਤ ਮਿਰਾਜ ਦੀਏ ਕਮਲੀ ਵਾਲੇ ਦੀ ਜ਼ਿਆਰਤ ਪਾਈਏ ਅੱਲਾ ਪਾਕ ਨੇ ਅਰਸ਼ ਸਜਾਏ ਨੇ ਦਰ ਜੰਨਤ ਦੇ ਖਲਵਾਏ ਨੇ ਅੱਲਾ ਪਾਕ ਨੇ ਅਰਸ਼ ਸਜਾਏ ਨੇ ਦਰ ਜੰਨਤ ਦੇ ਖਲਵਾਏ ਨੇ ਅੱਜ ਅਰਸ਼ ਦੇ ਅਹਿਮਦ ਆਏ ਨੇ ਅੱਜ ਜੋ ਮੰਗੀਏ ਸੋ ਪਾਈਏ ਆਓ ਸਾਰੀਆਂ ਹੂਰਾਂ ਨੀ ਨਬੀ ਦਾ ਰਲ ਮਿਲ ਸ਼ੇਰਾ ਗਾਈਏ ਆਓ ਵੇਖੀਏ ਅਰਬ ਦੇ ਮਾਹੀ ਨੂੰ ਉਸ ਸੋਨੇ ਅਰਸ਼ ਦੇ ਰਾਹੀ ਨੂੰ ਆਓ ਵੇਖੀਏ ਅਰਬ ਦੇ ਮਾਹੀ ਨੂੰ ਉਸ ਸੋਨੇ ਅਰਸ਼ ਦੇ ਰਾਹੀ ਨੂੰ ਜਿੱਤੇ ਬੋਲੇ ਜ਼ਾਤ ਇਲਾਹੀ ਨੂੰ ਉਹਦੇ ਸਦਕੇ ਵਾਰੀ ਚਾਹੀਏ ਆਓ ਸਾਰੀਆਂ ਹੂਰਾਂ ਨੀ ਨਬੀ ਦਾ ਰਲ ਮਿਲ ਸ਼ੇਰਾ ਗਾਈਏ ਰੱਬ ਸੱਸੇ ਸਨੋੜੇ ਕੰਨ ਕੰਨ ਕੇ ਤੇ ਰੱਬ ਸੱਸੇ ਸਨੋੜੇ ਕੰਨ ਕੰਨ ਕੇ ਹਾਂ ਰੱਬ ਸੱਸੇ ਸਨੋੜੇ ਕੰਨ ਕੰਨ ਕੇ ਤੇ ਰੱਬ ਸੱਸੇ ਸਨੋੜੇ ਕੰਨ ਕੰਨ ਕੇ ਉਹ ਰੱਬ ਸੱਸੇ ਸਨੋੜੇ ਕੰਨ ਕੰਨ ਕੇ ਸੁਭਾਨ ਲਵੀ ਅਸਰਾ ਰੱਬ ਸੱਸੇ ਸਨੋੜੇ ਕੰਨ ਕੰਨ ਕੇ ਤੇ ਰੱਬ ਸੱਸੇ ਸਨੋੜੇ ਕੰਨ ਕੰਨ ਕੇ ਚਲੋ ਸਿੱਧ ਰੱਖ ਲੋਏ ਨਾ ਮੰਨ ਕੇ ਉਹਦਾ ਇਸਤਕਬਾਲ ਕਰੋ ਚੱਲ ਕੇ ਵੱਡੀ ਸ਼ਾਨ ਦੇ ਨਾਲ ਲਿਆਈਏ ਆਓ ਸਾਰੀਆਂ ਹੂਰਾਂ ਨੀ ਨਬੀ ਦਾ ਰਲ ਮਿਲ ਸ਼ੇਰਾ ਗਾਈਏ ਉਹ ਅੱਜ ਅਸਮਾਨ ਪੂਰਾ ਕੀਏ
जिस बार बुरा किए ओदे सिर ते ताज लाता किए ओ ओदे कौसर दा साकी नियो ओदे कौसर दा साकी नियो ओदे कौसर दा साकी चल चल के प्यास बुझाइए आओ सारिया हुरानी नबी दा रल मिल सेरा गाइए उतो रात मेराज दिए कंबदी वाले दी ज़ियारत पाइए ਗੱਲਾਂ ਕੀਤੀਆਂ ਰਾਜ਼ੋ ਨਿਆਜ਼ ਦੀਆਂ ਜੋ ਕੀਤੀਆਂ ਇਹ ਜਾਣ ਵਾਲਾ ਜਾਣਦਾ ਯਾ ਲੈ ਜਾਣ ਵਾਲਾ ਜਾਣਦਾ ਪਰ ਮਿਰਾਜ ਸ਼ਰੀਫ ਦਾ ਇੱਕ ਤੋਹਫਾ ਹੈ ਉਹ ਕੀ ਹੈ ਅੱਧੇ ਕੋ ਬੋਲਿਓ ਕਿ ਤੇਰੇ ਪੜਨੀ ਨਾ ਪੈ ਜਾਏ ਅਸਲਾਤੁ ਮਿਰਾਜ ਮੂਮਿਨ نماز مومن دی میرا نماز مومن پڑھ دے ٹھنڈ مدینے والے دی اکھاں نوں پہنچ دی سبحان اللہ وعدہ کر دیو نماز پڑھو گے سبحان اللہ اگلا وعدہ وعدہ کر دیو چہرے تے سنت رسول رکھو گے سبحان اللہ جنی تنظیم ہے جنہاں اج دی معافی کرائی ہے بھائی احمد سمیت ਅੱਗੋਂ ਤੋਂ ਜੇ ਮੈਨੂੰ ਬੁਲਾਉਣਾ ਹੈ ਤੇ ਚਿਹਰੇ ਤੇ ਦਾੜੀ ਹੋਵੇ ਪੂਰੀ ਤਨਜ਼ੀਮ ਦੀ ਨਹੀਂ ਤੇ ਮੈਂ ਸਪੀਕਰ ਐਲਾਨ ਕਰਨਾ ਮੇਰਾ ਤੁਹਾਡੇ ਨਾਲ ਕੋਈ ਤਾਲੁਕ ਨਹੀਂ ਹੁਣ ਸਾਰੇ ਮੇਰੇ ਨਾਲ ਕਹਿੰਦੇ ਪਹਿਲੇ ਮੌਲਵੀ ਜੀ ਤੁਹਾਡੀ ਮੈਨੂੰ ਜਿਹੜੇ ਚਾਰ ਵਾਲ ਆਏ ਨੇ ਮਦੀਨੇ ਮੰਗ ਕੇ ਲਏ ਮੇਰੀ ਹਜੇ ਹੈ ਹੀ ਨਹੀਂ ਇਹ ਵੀ ਐਵੇਂ ਨਹੀਂ ਮੈਂ ਹਜ਼ੂਰ ਦੇ ਦਰ ਦੌਲਤ ਤੇ ਹਾਜ਼ਰ ਹੋਇਆ ਤੇ ਮੇਰੇ ਉਸਤਾਦ ਸਾਹਿਬ ਫਰਮਾਉਂਦੇ ਹੁੰਦੇ ਸਨ ਮੌਲਵੀ ਤੈਨੂੰ ਦਾੜੀ ਨਹੀਂ ਆਉਣੀ ਤੂੰ ਤਕਰੀਰਾਂ ਕਰਨਾ ਤੇਰਾ ਪੈਸੇ ਹੱਥੇ ਆਣਾ ਮੈਂ ਕਿਹਾ ਪੈਸੇ ਤੇ ਮਦੀਨੇ ਵਾਲਾ ਦਿੰਦਾ ਹੈ ਤੇ ਮੈਂ ਕਿਹਾ ਉਸਤਾਦ ਜੀ ਤੁਸੀਂ ਫਰਮਾਇਆ ਠੀਕ ਫਰਮਾਇਆ ਤੇ ਬੇਅਦਬੀ ਬੰਦੇ ਨੂੰ ਕਦੇ ਕਾਮਯਾਬ ਨਹੀਂ ਹੋਣ ਦਿੰਦੀ ਤੇ ਅਸਾਂ ਬੇਅਦਬ ਨਹੀਂ ਮੈਂ ਕਿਹਾ ਉਸਤਾਦ ਜੀ ਤੁਸੀਂ ਸੱਚ ਫਰਮਾਇਆ ਤੇ ਜੇ ਮੈਂ ਮਦੀਨੇ ਨੂੰ ਮੰਗਣ ਜਾਵਾਂ ਤੇ ਫਿਰ ਤੇ ਸ਼ਾਗਿਰਦ ਵੀ ਸੁਣੀ ਹੋਵੇ ਤੇ ਉਸਤਾਦ ਵੀ ਸੁਣੀ ਹੋਵੇ ਗੱਲ ਮਦੀਨੇ ਦੀ ਆਵੇ ਤਾਂ ਉਸਤਾਦ ਮਚਲ ਜਾਂਦੇ ਆ ਸਾਦਾ ਫਰਮਾਇਆ ਸੀ ਮੁਨਕਰ ਥੋੜੀ ਆ ਜੇ ਮਦੀਨੇ ਮੰਗੇ ਤੇ ਫਿਰ ਆ ਚੱਲਦੀ ਉਸ ਰਾਤੀ ਮਾਫਲ ਤੇ ਮੈਂ ਤਕਰੀਰ ਕਰਨੀ ਸੀ ਜਿਸ ਦਿਨ ਗੱਲ ਹੋਈ ਮੈਂ ਰਾਤੀ ਮਾਫਲ ਤੇ ਗਿਆ ਨਾ ਤਾਂ ਨਾ ਤੱਪਣ ਤੇ ਦੇ ਪੈਸੇ ਸੁੱਟੀ ਆਉਂਦੇ ਪੈਸੇ ਸੁੱਟੀ ਆਉਂ ਸਮਝ ਸਮਝ ਆਵੇ ਕੋਈ ਨਾ ਤੇ ਉਹ ਪੈਸੇ ਸੁੱਟੀ ਹੋਣ ਪਾਣੀ ਮੈਂ ਫਿਰ ਤੇ ਮੈਂ ਐਵੇਂ ਨਾ ਦਿਲ ਜਾ ਕੇ ਮਦੀਨੇ ਵਾਲਿਆ ਅੱਜ ਮੈਨੂੰ ਇੰਨੇ ਗੁੱਦੇ ਹਨ ਮੈਂ ਵੀ ਮਦੀਨੇ ਆਵਾਂ ਤੇ ਉਹ ਕੋ ਮਦੀਨੇ ਵਾਲੇ ਰਹਿਮ ਪਾਇਆ ਉਹ ਖੁਤਬੇ ਤੋਂ ਸ਼ੁਰੂ ਹੋਏ ਨੇ ਤੇ ਡੇਢ ਘੰਟਾ ਸੁੱਟੀ ਗਏ ਮੈਂ ਬੈਗ ਭਰ ਕੇ ਘਰ ਲੈ ਆਂਦਾ ਤੇ ਮੈਂ ਸਿੱਧੇ ਪਦਰੇ ਕੀਤੇ ਤੇ ਅਗਲੇ ਦਿਨ ਫੋਨ ਏਜੰਟ ਨੂੰ ਮਾਰਿਆ ਮੈਂ ਕਿਹਾ ਜੀ ਮਦੀਨੇ ਜਾਈਏ ਕਿੰਨੇ ਪੈਸੇ ਲੱਗਦੇ ਨੇ ਆਂਦਾ ਜੀ 92 ਮੈਂ ਕਿਹਾ 25 ਫਿਰ ਬਚਦਾ ਹੈ ਜਮਾ ਕਰਾਏ ਕੁਝ ਘਰ ਸਾਨੂੰ ਵੀ ਜਮਾ ਕਰਾ ਕੇ ਦਾਦੀ ਨੂੰ ਨਾਲ ਲਿਆ ਤੇ ਮੈਨੂੰ ਉਸਤਾਦ ਨੇ ਇੱਕ ਗੱਲ ਦੱਸੀ ਸੀ ਜੀ ਦੁਆਰਮ ਸ਼ਰੀਫ ਜਾਣਾ ਤੇ ਅੱਖਾਂ ਬੰਦ ਕਰਕੇ ਤੁਰਦਿਆਂ ਜਾਣਾ ਤੁਰਦਿਆਂ ਜਾਣਾ ਪਹਿਲੀ ਨਿਗਾਹ ਰੱਬ ਦੇ ਘਰ ਤੇ ਪਵੇ ਜੋ ਮੰਗੋ ਅੱਲਾਹ ਤਾ ਕਰਦਾ ਹੈ ਮੈਂ ਨੀਵੀਂ ਪਾ ਛੱਡੀ ਨੀਵੀਂ ਪਾ ਛੱਡੀ ਮੈਂ ਸਿੱਧਾ ਗਿਆ ਨਾ ਤੇ ਮੈਂ ਇਹ ਐਂ ਕਰਕੇ ਅੱਗ ਚੁੱਕੀ ਕੋਈ ਮਾਲ ਮੰਗਦਾ ਹੈ ਕੋਈ ਦੌਲਤ ਮੰਗਦਾ ਹੈ ਤੇ ਮੈਂ ਅਰਜ਼ ਕੀਤੀ ਯਾ ਅੱਲਾਹ ਦਾੜੀ ਨਬੀਆਂ ਦਾ ਵੀ ਹੁਸਨ ਹੈ ਚਿਹਰੇ ਦਾ ਵੀ ਹੁਸਨ ਹੈ ਕਿਧਰੇ ਚਾਰ ਵਾਲ ਦੇ ਦੇ ਸਹੀ ਪੰਜ ਦਿਹਾੜੇ ਮੱਕਾ ਪਾਕ ਰਹੇ ਹਾਂ 10 ਦਿਹਾੜੇ ਮਦੀਨਾ ਪਾਕ ਉਥੋਂ ਵੀ ਜਾ ਕੇ ਸਰਕਾਰ ਦੀ ਬਾਰਗਾ ਤੋਂ ਹਜ਼ੂਰ ਦੀ ਸੁਨਨਤ ਮੰਗੀ ਹੈ ਤੇ ਯਾਰ ਜਿਹੜਾ ਮੰਗਦਾ ਫਿਰ ਹਜ਼ੂਰ ਅਤਾ ਵੀ ਕਰਦਾ ਹੈ ਇਹ ਮੇਰੇ ਰਿਸ਼ਤੇਦਾਰ ਆ ਮੈਂ ਜਿੰਨੀ ਇਹ ਸੋਹਣੀ ਲੱਗਦੀ ਹੈ ਨਾ ਤੇਰੇ ਚਿਹਰੇ ਤੇ ਮੈਂ ਤੇ ਕਈ ਮਹਿਫਲਾਂ ਐਸੀਆਂ ਨੇ ਜਿੱਥੇ ਮੈਂ ਗਿਆ ਨਕੀਬੇ ਮਹਿਫਲ ਪਿਛਲੇ ਦਿਨਾਂ ਚਾਹੁੰਦਾ ਤਕਰੀਰ ਸੁਣਨ ਲੋਕੀ ਘੱਟ ਆਏ ਨੇ ਮੌਲਵੀ ਵੇਖਣ ਬਹੁਤ ਆਏ ਤੇ ਮੈਂ ਕਿਹਾ ਜਿਹੜਾ ਹਜ਼ੂਰ ਦੀ ਹਰ ਨਿਸਬਤ ਦਾ ਯਾਦ ਕਰੇ ਉਹਨੂੰ ਲੋਕ ਵੇਖਣ ਆਉਂਦੇ ਨੇ
ਜਿਹੜਾ ਟੌਂ ਟੌਂ ਕਰੇ ਉਹਨੂੰ ਪੁੱਤ ਕਰਦੇ ਨਹੀਂ ਮਿਲਦੇ ਬੁੱਧ ਹੀ ਇਹੋ ਜਿਹਾ ਬਣ ਜਾਂਦਾ ਹੈ ਲੇਕਿਨ ਸਰਕਾਰ ਦੀ ਨਿਸਬਤ ਦਾ ਯਾਦ ਕਰੋ ਫਿਰ ਲੋਕ ਚਿਹਰਾ ਵੇਖ ਕੇ ਖੁਸ਼ ਹੁੰਦੇ ਮੈਂ ਕਸੂਰ ਗਿਆ ਨਾ ਤੇ ਐਵੇਂ ਇੱਕ ਬੀਬੀ ਬੋਲ ਪਈ ਆਂਦੀ ਤੂੰ ਤੇ ਅੱਲਾਹ ਦਾ ਵਲੀ ਹੈ ਮੈਂ ਕਿਹਾ ਵਿਲਾਇਤ ਬੜੀ ਦੂਰ ਹੈ ਮੈਂ ਵਲੀਆਂ ਦਾ ਗੁਲਾਮ ਹਾਂ ਅਗੇ ਸਾਨੂੰ ਮੁਰੀਦ ਕਰ ਪੂਰੇ ਟੱਬਰ ਨੂੰ ਮੈਂ ਕਿਹਾ ਮੈਂ ਤੇਰੇ ਆਪ ਮੁਰੀਦ ਹਾਂ ਤੋ ਬਾਤ ਕਰਨ ਦਾ ਮਕਸਦ ਇਹ ਵੇ ਸੁਨਨਤ ਰਸੂਲ ਚਿਹਰੇ ਤੇ ਸਜਾਓ ਚਿੱਟੀ ਦਾੜੀ ਵਾਲੇ ਤਾਂ ਫਰਿਸ਼ਤੇ ਯਾਦ ਕਰਦੇ ਸਾਡੇ ਬਾਬੇ ਨਬੀ ਪਾਕ ਦੀ ਗੁਲਾਮੀ ਦਾ ਨਾਰਾ ਮਾਰਦੇ ਤੇ ਸਰਪੀਏ ਰੁਪਈਆ ਡੂਰ ਸੁਣਾਈ ਨੂੰ ਦੇ ਕੇ ਨਾ ਤੇ ਹੱਥੀ ਕਲੀਮ ਸ਼ੇਵ ਕਰਾਉਂਦੇ ਨਾ ਮੁੱਛਾਂ ਵੀ ਲਾ ਦੇ ਤੇ ਦਾੜੀ ਵੀ ਲਾ ਦੇ ਹਸਣ ਵਾਲੀ ਗੱਲ ਨਹੀਂ ਰੋਣ ਵਾਲੀ ਗੱਲ ਹੈ ਸਾਹਿਬ ਨੇ ਗੱਲ ਠੀਕ ਕੀਤੀ ਹੈ ਸਾਰੀ ਤਕਰੀਰ ਇੱਕ ਪਾਸੇ ਦਰਸ ਇੱਕ ਪਾਸੇ ਹੱਥੋਂ ਪੈਸੇ ਦੇ ਕੇ ਲਓ ਜੀ ਦਾੜੀ ਲਾ ਦੇ ਮੈਂ ਕਿਹਾ ਜ਼ਾਲਿਮਾ ਭੈਣ ਭਰਾ ਅੰਗ ਸਾਖ ਰਿਸ਼ਤੇਦਾਰ ਸਾਰੇ ਰੋਣਗੇ ਪਰ ਕਬਰ ਚ ਨਾਲ ਕਿਸੇ ਨਹੀਂ ਜਾਣਾ ਤੇ ਜਿਹਦੀ ਦਾੜੀ ਦੀ ਬੇਵਫਾਈ ਤੂੰ ਪਿਆ ਕਰਨਾ ਨਾ ਜਿੱਥੇ ਕੋਈ ਨਹੀਂ ਨਾ ਆਇਆ ਕਬਰ ਵਿੱਚ ਵੀ ਆਮੀਨਾ ਦਾ ਲਾਲ ਆਵੇਗਾ ਮੌਲਵੀ ਮੁਸਤਫਾ ਕਰੀਮ ਅਲੈਹ ਸਲਾਮ ਦੀ ਸ਼ਰੀਅਤ ਦਾ ਪੈਰੋਕਾਰ ਹੈ ਸਾਨੂੰ ਸ਼ਰੀਅਤ ਇਜਾਜ਼ਤ ਨਹੀਂ ਦਿੰਦੀ ਬਲਕਿ ਕਿਸੇ ਨੂੰ ਵੀ ਨਹੀਂ ਦਿੰਦੀ ਕਿ ਆਪਣੀ ਬੀਬੀ ਕਿਸੇ ਨੂੰ ਵਿਖਾਵੇ ਜੇ ਇਜਾਜ਼ਤ ਹੁੰਦੀ ਤਾਂ ਮੌਲਵੀ ਬੀਬੀਆਂ ਚੌਕ ਵਿੱਚ ਖਲਾਰ ਕੇ ਵਿਖਾਉਂਦੇ ਵੇਖੋ ਮੌਲਵੀਆਂ ਨਾਲੋਂ ਕਿਸੇ ਦੀ ਸੋਹਣੀ ਜਨਾਨੀ ਕੋਈ ਨਹੀਂ ਮੌਲਵੀ ਬਿੰਗਾ ਟੇਡਾ ਵੀ ਹੋਵੇ ਬੀਬੀ ਸੋਹਣੀ ਹੁੰਦੀ ਹੈ ਦਾੜੀ ਦੀ ਬਰਕਤ ਤੇ ਤੁਹਾਡੇ ਪਿੰਡ ਚ ਮੈਂ ਐਲਾਨ ਕਰਨਾ ਮੈਂ ਮੌਲਵੀਆਂ ਰਿਸ਼ਤੇ ਕਰਾਉਣ ਵਾਲਾ ਨਹੀਂ ਜੇ ਦਾੜੀ ਰੱਖਿਆ ਕਿਸੇ ਦਾ ਰਿਸ਼ਤਾ ਮਰ ਜਾਏ ਤੇ ਮੈਨੂੰ ਫੋਨ ਕਰਿਆ ਜੇ ਮੈਂ ਵਿਆਹ ਕਰਾ ਦਿਆਂ ਇਹ ਕਾਹਦੀ ਗੱਲ ਹੋਈ ਜੀ ਸਾਡੀ ਤਨਜ਼ੀਮ ਹੈ ਤੇ ਅਸਾਂ ਜ਼ੂਰ ਦੇ ਗੁਲਾਮ ਆ ਤੇ 20 ਸਾਲ ਹੋ ਗਏ ਨੇ ਮਾਫਲ ਕਰਾਉਂਦੇ ਆ ਇਹ ਕੋਈ ਗੁਲਾਮੀ ਨਹੀਂ 20 ਸਾਲ ਮਾਫਲ ਕਰਾਉਂਦੇ ਹੋਏ ਤੇ ਅਜੇ ਤਿੰਨ ਵਾਰ ਦਾੜੀ ਦੇ ਚਿਹਰੇ ਤੇ ਨਹੀਂ ਆਏ ਭਾਵੇਂ ਇੱਕ ਮਾਫਲ ਹੀ ਕਰਾ ਲੈ ਪਰ ਤੇਰੇ ਚਿਹਰੇ ਤੇ ਕੁਛ ਐ ਨਜ਼ਰ ਤੇ ਆਵੇ ਨਾ ਉਹ ਵਾਅਦਾ ਕਰਦੇ ਹੋ ਪਿੰਡ ਵਾਲਿਓ ਜ਼ੂਰ ਦੀ ਸੁਨਤ ਰੱਖੋਗੇ ਤੇ ਮਸੀਹ ਤੇ ਹੱਥ ਹੋ ਚੁੱਕੇ ਜਿਹਨੇ ਕੰਮ ਕਰਨਾ ਹੈ ਹਾਂ ਦਾੜੀ ਕਟਾਉਣ ਦੀ ਸਜ਼ਾ ਵੱਖਰੀ ਤੇ ਵਾਅਦਾ ਖਿਲਾਫੀ ਦੀ ਵੱਖਰੀ ਬਾਅਦ ਵਿੱਚ ਮਿਲਣੀ ਤਵੱਜੋ ਫਰਮਾਓ ਵੀ ਮੈਂ ਚੰਦ ਵਾਅਦਾ ਕਰਨਾ ਚਾਹਨਾ ਇਹ ਮੇਰੇ ਦਿਲ ਦਾ ਦੁਖੜਾ ਹੈ ਜਿਹੜਾ ਤੁਹਾਡੇ ਸਾਹਮਣੇ ਮੈਂ ਰੱਖ ਰਿਹਾ ਤੇ ਬਸ ਇੱਥੇ ਹੀ ਨਹੀਂ ਹਰ ਜਾ ਤੇ ਜਾ ਕੇ ਬਾਤ ਜ਼ਰੂਰੀ ਸਮਝ ਲਈਏ ਇਹ ਕਰਨੀ ਚਾਹੀਦੀ ਹੈ ਉਹ ਸਾਡੇ ਬਜ਼ੁਰਗ ਗੁਜ਼ਰੇ ਨੇ ਤਵੱਜੋ ਫਰਮਾਓ ਜ਼ਰਾ ਖਮੋਸ਼ੀ ਕਰੋ ਤਵੱਜੋ ਫਰਮਾਓ ਬਜ਼ੁਰਗੋ ਸਾਰੇ ਰੱਖਣਗੇ ਇਨਸ਼ਾਅੱਲਾ ਤਵੱਜੋ ਕਰੋ ਇਧਰ ਮੇਰੇ ਵੱਲ ਵੇਖੋ ਸਾਡੇ ਇੱਕ ਬਾਬਾ ਜੀ ਗੁਜ਼ਰੇ ਨੇ ਜਿਹੜੇ ਆਲਿਮ ਸਨ ਤੇ ਹਦੀਸ ਪੜ੍ਹਾਉਂਦੇ ਆ ਉਹਨਾਂ ਹਦੀਸ ਪੜ੍ਹੀ ਕਿ ਚਿੱਟੀ ਦਾੜੀ ਵਾਲੇ ਦਾ ਫਰਿਸ਼ਤੇ ਯਾਦ ਕਰਦੇ ਨੇ ਉਹਨਾਂ ਆਪਣੇ ਪੁੱਤਰਾਂ ਨੂੰ ਬੁਲਾਇਆ ਤੇ ਪੁੱਤਰਾਂ ਨੂੰ ਕਹਿਣਗੇ ਜਦੋਂ ਮੈਂ ਮਰ ਜਾ ਮੇਰੀ ਰੂਹ ਨਿਕਲ ਜਾਏ ਨਾ ਗੁਸਲ ਤੇ ਕਫਨ ਦੇ ਆ ਜੇ ਤੇ ਆਟਾ ਪਾ ਕੇ ਤੇ ਮੇਰੀ ਦਾੜੀ ਚਿੱਟੀ ਕਰ ਦਿਆ ਜੀ ਦਫਨਾਨ ਤੋਂ ਪਹਿਲੇ ਪੁੱਤਰ ਕਹਿਣ ਲੱਗੇ ਅੱਬਾ ਜੀ ਉੱਥੇ ਤੇ ਦੋ ਨੰਬਰੀ ਨਹੀਂ ਨਾ ਚੱਲਦੀ ਤੁਸੀਂ ਉੱਥੇ ਵੀ ਦੋ ਨੰਬਰੀ ਉਹ ਕੁਰਬਲ ਕੁਰਬਲ ਬੰਦ ਕਰੋ ਬਈ ਕੁਝ ਨਹੀਂ ਹੁੰਦਾ ਖੈਰ ਉੱਥੇ ਦੋ ਨੰਬਰੀ ਨਹੀਂ ਤੁਸੀਂ ਆਟਾ ਪਾ ਕੇ ਦਾੜੀ ਚਿੱਟੀ ਪੇ ਕਰਵਾਉਂਦੇ ਹੋ ਤੇ ਬਾਬਾ ਜੀ ਦੀ ਅੱਖਾਂ ਚ ਉਤਰੂ ਆ ਗਏ ਉਹਨਾਂ ਦਾ ਪੁੱਤਰ ਹਦੀਸ ਅਜੇ ਵੀ ਸਾਹਮਣੇ ਖੁੱਲੀ ਹੈ ਇੱਥੇ ਬਸ ਇੰਨੇ ਨਫਦ ਨੇ ਚਿੱਟੀ ਦਾੜੀ ਵਾਲੇ ਦਾ ਫਰਿਸ਼ਤੇ ਯਾਦ ਕਰਦੇ ਨੇ ਇਹ ਤੇ ਨਹੀਂ ਲਿਖਿਆ ਭਾਵੇਂ ਆਟਾ ਪਾ ਕੇ ਕਰ ਲਓ ਯਾਨੀ ਸਾਡੇ ਬਜ਼ੁਰਗਾਂ ਨੂੰ ਸੁਨਨਤ ਰਸੂਲ ਨਾਲ ਇੰਨਾ ਪਿਆਰ ਸੀ ਇਸ ਵਾਸਤੇ ਚਿਹਰੇ ਤੇ ਸੁਨਨਤ ਰਸੂਲ ਰੱਖੋ ਪਿਛਲੇ ਦਿਨਾਂ ਦਾ ਇੱਕ ਵਾਕਿਆ ਮੈਂ ਸਫ਼ਰ 'ਚ ਜਾਂਦੇ ਜਾਂਦੇ ਕਲਿੱਪ ਸੁਣਿਆ ਇੱਕ ਆਲਿਮ ਦਾ ਉਸ ਅਖ਼ਬਾਰ 'ਤੇ ਰਿਪੋਰਟ ਦਿੱਤੀ ਹੈ ਮੁੰਡੇ ਦੀ ਮੰਗਣੀ ਹੋਈ ਜਦੋਂ ਮੰਗਣੀ ਸੀ ਜਵਾਨ ਸੀ ਹੁਣ ਤੇ ਤਰ੍ਹਾਂ ਤਰ੍ਹਾਂ ਚਾਰ ਚਾਰ ਸਾਲ ਮੰਗਣੀ ਰਹਿੰਦੀ ਹੈ ਤੇ ਮੰਗਣੀ ਹੋ ਗਈ ਤੇ ਉਹਦੇ ਚਿਹਰੇ ਤੇ ਦਾੜੀ ਉਦੋਂ ਕੋਈ ਨਹੀਂ ਸੀ ਤਿੰਨਾਂ ਕੁ ਸਾਲਾਂ ਬਾਅਦ ਵਿਆਹ ਦਾ ਟਾਈਮ ਆਇਆ ਤੇ ਸੁਨਨਤ ਰਸੂਲ ਰੱਖੀ ਬਰਾਤ ਲੈ ਕੇ ਅਗਲੇ ਘਰ ਗਏ ਨਾ ਤੇ ਕੁੜੀ ਦਾ ਅੱਬਾ ਕਹਿਣ ਲੱਗਾ ਮੈਂ ਤੈਨੂੰ ਕੁੜੀ ਨਹੀਂ ਦੇਣੀ ਮੈਂ ਤੇ ਮੁੰਡੇ ਨਾਲ ਮੰਗੀ ਸੀ ਕਿਹੜਾ ਮੌਲਵੀ ਆ ਗਿਆ ਤੇ ਪਿਓ ਸ਼ਹਿਰ ਤੇ ਜਾ ਕੇ ਕਹਿੰਦਾ ਚਿੱਟੀ ਪਾ ਕੇ ਦਾ ਯਾਦ ਕਰੀ ਬਰਾਤ ਲੈ ਕੇ ਆਏ ਆ ਤੇ ਗੱਲ ਇਹ ਵਾਪਸ ਲੈ ਕੇ ਜਾਈਏ ਤੇ ਗੱਲ ਬਣਦੀ ਨਹੀਂ ਤੇ ਜਾ ਕੇ ਮੈਂ ਦਾੜੀ ਕਟਾਇਆ ਘਰ ਦੀ ਖੇਤੀ ਇਹ ਫਿਰ ਆ ਜਾਏਗੀ ਤੇ ਪੁੱਤਰ ਨਾ ਪਿਓ ਨੂੰ ਸ਼ਹਿਰ ਤੇ ਜਾ ਕੇ ਕਹਿੰਦਾ ਮਹੀਨਾ ਕੋ ਪਹਿਲੇ ਉਮਰੇ ਤੇ ਗਏ ਸਨ ਤੇ ਉਦੋਂ ਮਦੀਨੇ ਬੜਾ ਰੋਣਾ ਸਨ ਕਿਉਂ ਰੋਣਾ ਸਨ ਅਖੇ ਮੈਂ ਮਦੀਨੇ ਤਾਂ ਰੋਣਾ ਸਨ ਮੈਨੂੰ ਮਦੀਨੇ ਵਾਲੇ ਨਾਲ ਪਿਆਰ ਹੈ ਤੇ ਪੁੱਤਰ ਕਹਿਣ ਲੱਗਾ ਇੰਨਾ ਕੋਈ ਪਿਆਰ ਹੀ ਉਹਦੀ ਸੁਨਨਤ ਮਦੀਨੇ ਵਾਲੇ ਦੀ
तू कहीं ना कहीं पुत्र मैं शरीक को डरना कि तेरे शरीक कर लेने मारे बरात वापस आ गई है पुत्र ने माला मुला ला के रखी कह लगा चल भी तू लोग मैं आना बाहर निकलिया ना अखा चो अथरू आ गया कह लगा मैं रिश्ता नहीं करवाना मदीने वाले पर तेरी सुनत ना बेवफाई नहीं कर सकता निकले आज जंगलों च जाके जिंदगी गुजारी वेला गुजरता रहा पैगाम मिलिया मां बीमार हो गई अब्बा बीमार हो गया कई साल बाद मिलन वास्ते आया ना आके लाहौर स्टेशन से उतरिया सर्दी बड़ी सी मलमल की कमीज पाई ठंड पे लगे आंदा चल सामने मस्जिद का दरवाजा खुलिया सौना सवेरे घर जावांगा मां प्यो मिलांगा मसीते वड़िया कोई शहर नजर आई ना उस जी चटाई थी ना मसीत की वह सीधी करके उत्ते लै ली अद्धी रात का वेला एक कार के उत्ते बंदा आया जिन्हें आके मस्जिद के बाहर ब्रेक मारी बहर आके ना मसीते इंज लगता फिर जिम्मे कोई गुआची शहर नहीं होंगी जो नजर पी ना चटाई पिछे करके मत्था चूमया कंबल भी दिता सू उस आख्या तू कंबल लैके किधरों आया तो बंदा कह लगा मैं अपनी पूरी नींद पे सौना सा पर मदीने वाला खाब मिलिया जरूर फरमाते ने तू कंबल लैके सुता मेरा पुत्र मसीते ठरदा ही पिया मैं आया तेन मदीने वाले पुत्र आखी आई चल कंबल भी लै उठ मेरे नाल घर चल लैके घर आ गया सेवा सुवा की उठ रखिया सवेरे जान लगा ना कह लगा ठहर जा भी जवाना दो पैगाम मदीने वाले दिते सन जरूर फरमाया सी नाले ते इन चादर दई कंबल दई ठंड दूर हो जाए ते नाले धी का रिश्ता भी दई रिश्ता मदीने वाले पसंद किया यार हुजूर ने सोहना लगता है जिसके चेहरे ते सुन्नत रसूल हो चेहरे का हुसन है नमाज की पाबंदी करो यह मेराज शरीफ का तोहफा है बड़ा सोहना सुनिया तुसा जिक्रे मेराज यह पैगामे मेराज नमाज पढ़ो पंज गाना वो पिछले दौर की गल पेड़ थां सन ना पिना थां ते कंधा निक्कियां निक्कियां होंदियां मिट्टी दियां ते मसीतां दियां कंधा भी निक्कियां निक्कियां सन वो चोर ने कीती चोरी समान फड़िया ते चोर ने दौड़ ला दी ते पिछे वह भी सन जिन्हां दे घरों चोरी कीती सी उन्हें वेख लिया फड़ो फड़ो बई चोर जाना ना पाए वह चोर झकामी दी सामने मसीत आई ते निक्की जी कंध सी मिट्टी दी उन्हें इंज करके गठड़ी चोर ने परां सुट्टी ना एवं हाथ बन के खलो गया पिछो भी आके जाने घरों चोरी हुई थी एक कहना फड़ ला भी चोरी दूजा का नहीं नहीं सूफी साहब तज्जे दी नमाज पे पढ़ते हैं वो दोवें वापस चले गए ते साडे बजुर्ग कहंदे ने बंदा बेअमल होवे बेगैरत ना होवे चोर बेअमल सी बेगैरत नहीं सी जदों वापस गए ना ते उत्ते ही सजदे पै गए या अल्लाह मैं ते नमाज पढ़न आया ही नहीं मैं ते अपनी जान बचाने की खातर झूठे मुंह हाथ बने ने एडा मेहरबान है बचा ले एडा करीम है मैं झूठे ही हाथ बने तू बचा ले है ते जे दाढ़ी रख के आवा सिर कद के आवा वुजू करके आवा नमाज नियत करके आवा फिर साहिबा सजदे च पै के मंगना तेरा काम ही अता अरशा दा खुदा करेगा ए गुलामी है जोर दी ना दे गुलाम ना बनो किरदार दे गुलाम बनो मर तुसा भी जाना मर मौलवी आके भी जाना बड़े बड़े बादशाह भी मर गए किसी दे मरे ते एमपी आना है किसी दे एमएनए आना है किसी दे पिंड दे चौधरी आना है ते कदे जेड़ा मरे मरे ते आया होवे कदे किसी आके आखिया दी कोठियां किनियां कारा किसी जायदाद दा पुछे होवे जेड़ा भी आंदा ना आंदा कफन हटाओ ते मुंह विखाओ गल है कि नहीं ਕੋਠੀਆਂ ਕਾਰਾਂ ਕੋਈ ਨਹੀਂ ਪੁੱਛਦਾ ਜਿੰਨੇ ਵੀ ਆਉਣਾ ਨਾ ਮੋਏ ਬੰਦੇ ਤੋਂ ਸਕਣਾ ਕਫਨ ਹਟਾਓ ਤੇ ਮੂੰਹ ਵਿਖਾਓ ਤੇ ਬੰਦਾ ਮੂੰਹ ਤੇ ਇਹਦੇ ਦਾ ਲੈ ਕੇ ਮਰੇ ਨਾ ਜੇ ਕੋ ਕਫਨ ਚੁੱਕ ਕੇ ਮੂੰਹ ਵੇਖੇ ਤੇ ਉਹਨੂੰ ਕਹਿਣਾ ਪੈ ਜਾਏ ਤੇ ਮਦੀਨੇ ਵਾਲੇ ਦਾ ਗੁਲਾਮ ਪਿਆ ਲੱਗਦਾ ਹੈ ਚਿਹਰਾ ਪਿਆ ਦੱਸਦਾ ਹੈ ਇਹ ਹਜ਼ੂਰ ਦਾ ਗੁਲਾਮ ਹੈ ਆਸ਼ਿਕ ਕਾ ਜਨਾਜ਼ਾ ਹੈ ਆਮੀਨ ਜ਼ਰਾ ਧੂਮ ਸੇ ਨਿਕਲੇ आशिक का जनाजा है जरा धूम से निकले महबूब की गलियों से जरा घूम के निकले जरा
ਨਾਲ ਵਫਾ ਕਰਕੇ ਦੁਨੀਆ ਤੋਂ ਜਾਵੇ ਉਹਦਾ ਚਿਹਰਾ ਵੀ ਦੱਸਦਾ ਹੈ ਗੁਲਾਮ ਹੈ ਤੇ ਉਹਦੇ ਜਨਾਜ਼ੇ ਵੀ ਦੱਸਦੇ ਨੇ ਗੁਲਾਮ ਹੈ ਮੌਲਵੀ ਜੀ ਦਲੀਲ ਮੈਂ ਕਿਹਾ ਚਿਹਰਾ ਵੇਖਿਆ ਨਹੀਂ ਬਾਬੇ ਖਾਦਮ ਰਜ਼ਵੀ ਦਾ ਤੇ ਜਨਾਜ਼ਾ ਡਿੱਠਾ ਨਹੀਂ ਬਾਬੇ ਖਾਦਮ ਰਜ਼ਵੀ ਦਾ ਇੱਥੇ ਤੇ ਬਾਹਰੋਂ ਮੌਲਵੀ ਡੱਬੇ 'ਚ ਪੈਕ ਹੋ ਗਏ ਹੋਣਗੇ ਉੱਤੇ ਲਿਖਿਆ ਹੁੰਦਾ ਮੂੰਹ ਨਾ ਵਿਖਾਇਆ ਜਾਏ ਮੈਂ ਕਿਹਾ ਮੂੰਹ ਵਿਖਾਇਆ ਨਾ ਜਾਏ ਮੂੰਹ ਵੇਖਣ ਦੇ ਕਾਬਲ ਹੀ ਨਹੀਂ ਤੇ ਜੇ ਕਿਸੇ ਪੁੱਤਰ ਨੂੰ ਸਵੇਰੇ ਪੁੱਛ ਲਵੇ ਨਾ ਰਾਤੀ ਅੱਬੇ ਦਾ ਮੂੰਹ ਨਹੀਂ ਵਿਖਾਇਆ ਚੁੱਪ ਕਰ ਜੋ ਮੈਂ ਜੋ ਵੇਖਿਆ ਸੀ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਅਗੇ ਤੂੰ ਕੀ ਵੇਖਿਆ ਸੀ ਐਡੀ ਲੰਮੀ ਜ਼ੁਬਾਨ ਬਾਹਰ ਆਈ ਮੈਂ ਕਿਹਾ ਜ਼ੁਬਾਨ ਬਾਹਰ ਆਉਣੀ ਚਾਹੀਦੀ ਹੈ ਜਿਹੜੀ ਨਬੀ ਪਾਕ ਤੇ ਭੌਂਕੇ ਜਿਹੜੀ ਹਜ਼ੂਰ ਦੀ ਆਲੇ ਬੈਤ ਤੇ ਭੌਂਕੇ ਜਿਹੜੀ ਹਜ਼ੂਰ ਦੇ ਸਹਾਬਾ ਤੇ ਭੌਂਕੇ ਫਿਰ ਉਹ ਜ਼ੁਬਾਨਾਂ ਬਾਹਰ ਹੀ ਆਉਂਦੀਆਂ ਨੇ ਤੇ ਜਿਹੜਾ ਹਜ਼ੂਰ ਦੀ ਗੁਲਾਮੀ ਦਾ ਦਮ ਮਾਰ ਕੇ ਮਰ ਜਾਏ ਦੋ ਤਰੇ ਦਿਹਾੜੇ ਜਿਸਮ ਮੁਬਾਰਕ ਪਿਆ ਰਿਹਾ ਲਬੈਕ ਦਾ ਨਾਰਾ ਵੱਜਦਾ ਰਿਹਾ ਜਿਵੇਂ ਜਿਵੇਂ ਨਾਰਾ ਵੱਜਦਾ ਰਿਹਾ ਚਿਹਰੇ ਦਾ ਨੂਰ ਵੀ ਵਧਦਾ ਗਿਆ ਤਾਜਦਾਰੇ ਖਤਮੇ ਨਬੂਵਤ ਜਿਹਨੇ ਆਕਾ ਨਾਲ ਵਫਾ ਕੀਤੀ ਉਹਦੀ ਆਸ਼ਕਾ ਨੇ ਹੈ ਚਾਹ ਕੀਤੀ ਔਰ ਜਦੋਂ ਵੇਖਿਆ ਜਨਾਜ਼ਾ ਰਜ਼ਵੀ ਦਾ ਖੈਰਾ ਨੇ ਵੀ ਵਾਹ ਵਾਹ ਕੀਤੀ ਖੈਰਾ ਨੇ ਵੀ ਵਾਹ ਵਾਹ ਕੀਤੀ ਤਾਜਦਾਰੇ ਖਤਮੇ ਨਬੂਵਤ ਸਲਾਮ ਲੈਣ ਦੀ ਖਾਤਰ ਪੂਰੀ ਮਸੀਹ ਸਿਰ ਤੇ ਚੁੱਕੀ ਹੁੰਦੀ ਹੈ ਤੇ ਸਾਰੀ ਰਾਤ ਬਹਿ ਕੇ ਮਾਫਲ ਸੁਣੀ ਜੇ ਤੇ ਜੇ ਮਸੀਹ ਦੀ ਬੇਅਦਬੀ ਹੋ ਗਈ ਤੇ ਕੁਝ ਵੀ ਪੱਲੇ ਨਹੀਂ ਰਹਿਣਾ।